दरबार की रौनक बड़ी दान की होना चाहिए ना होना चाहिए मरीदी वधी है नहीं तो वधनी सी ना बिस्मिल्लाह वक्त तो नहीं रहे हालात बदल गए बाबा जी का दरबार जरा कट पर सारा ड्रामा चलने से लोड़ा लोड़न करना शुरू कर और सुनाओ कट पर मैं ना दो मिनट बेची रहन दे मैनु दस हूं मैं गल सुना के दी तेरी सुना या ओदी सुना है कट पर आ की अगे की आ जाली एक ही दोते मक्खी बजदी सी आहो ऐडी जाली भी तू साली है जेड़ा पुण के देनी है ए फैशन है फैशन समझ आई ओ तू बाबे दी कुड़ी है तेनु फैशन नहीं करने चाहिए क्यों नहीं करने चाहिए मेरी चीज दिल नहीं है हां नहीं साडे नाल तो ठीक है तेरा दिल तेनु पता मैं तेरे नाल प्यार कर लिया अच्छा जी पता है ना बाबे नु पता लग गया उहने मेनू इत्थों कढ देना बाबा जी वैसे बड़े जानी जाना मैं हैरान हां भी अपने घर आ तवज्जो क्यों नहीं हो रही थले तो मैं ला लेना फिर इन्हों कौन लाऊ कट बंदा तेरे आखे ते लग जावे पर सवेरे सवेरे जेड़ा पहला डब्बा पानी का पैंदा ओ भैन कढ़दा ना ਕੱਟ ਬਾੜ ਬਾੜ ਕੱਟ ਰੋਲਾ ਕੀ ਆ ਪਿਓ ਕੱਟ ਬਾੜ ਮੇਰਾ ਅੱਬੇ ਦੀ ਗੱਲ ਕਰ ਰਹੀ ਹੋਰ ਕੀ ਦੀ ਗੱਲ ਕਰ ਬਾਬਾ ਨਹੀਂ ਕਹਿਣਾ ਬਜ਼ੁਰਗ ਨੇ ਬਾਬਾ ਜੀ ਕਹਿਣਾ ਬਾਬਾ ਜੀ ਓ ਤੇਰੇ ਵਾਸਤੇ ਆਇਆ ਸਮਝ ਆਈ ਉਹ ਮੇਰਾ ਪਿਓ ਹੈ ਤੈਨੂੰ ਪਤਾ ਆਪਣੇ ਬਾਬੇ ਦੀ ਵਿਆਹ ਤਾਂ ਤੂੰ ਵੀ ਬਾਹਰਲੇ ਮੁਲਕਾਂ 'ਚ ਫਿਰਨਾ ਵਾ ਹਾਏ ਕਿਤੇ ਬਣਾਣਾ ਮੈਂ ਬਾਹਰਲੇ ਮੁਲਕ ਅੱਜ ਤੱਕ ਮੈਂ ਜਹਾਜ਼ ਨਹੀਂ ਵੇਖਿਆ ਏਡਾ ਕੁ ਵੀ ਏਡਾ ਕੁ ਤੇ ਹੁੰਦਾ ਹੀ ਨਹੀਂ ਕਿੱਡਾ ਕੁ ਏਡਾ ਕੁ ਆ ਏਡਾ ਕੁ ਸਰਦੀਆਂ 'ਚ ਹੋ ਜਾਂਦਾ ਵੈਸੇ ਜਹਾਜ਼ ਵੇਖਿਆ ਤੂੰ ਗਰਮੀਆਂ 'ਚ ਕਰ ਅੱਛਾ जहाज तू बाकी नहीं वेखिया जहाज की सवारी भी नहीं की नहीं मैं दसदा जहाज जेड़ा ना जी हों लैदा कोई छोटा होंदा कोई वड्डा होंदा कोई अगे गोल होंदा कईआं दी अगे चुंझ हुंदी आ ठीक है ना जिहड़ा वड्डा होंदा ना ओह 300 सवारियां भी भा लैंदा वा लेकिन F-16 छोटा होंदा वा चलदा बहुत तेज आ यकीन मन जहाज दौड़दा रनवे दे उत्ते अच्छा हाँ रन दे उत्ते वे करदा इंज करके जहाज जदों जांदा है ना हाँ पहलों अगे उठदा है ਉਹ ਜਦੋਂ ਅੱਗੇ ਉੱਠਦਾ ਪਿੱਛੋਂ ਦੋ ਟਾਇਰ ਬਾਹਰ ਆਉਂਦੇ ਆ ਹਾਏ ਇੰਜ ਕਰਕੇ ਜਹਾਜ ਜਾਂਦਾ ਹੀ ਪਤਲਾਂ ਚ ਤੇ ਟਾਇਰ ਪਿੱਛੋਂ ਬੂਹਾ ਹੀ ਖੜਕਾਉਂਦੇ ਆ ਹਾਂਜੀ ਤੂੰ ਇਹ ਕਿਤੇ ਰਨਵੇ ਦਾ ਘਾਹ ਵਧਿਆ ਹੋਵੇ ਫਿਰ ਜਹਾਜ ਦੀ ਚੁੰਝ ਭੁਰ ਜਾਂਦੀ ਹੈ ਤੂੰ ਲੈ ਰਿਹਾ ਮੈਨੂੰ ਈਜ਼ੀ ਈਜ਼ੀ ਤੂੰ ਲੈਂਦੀ ਹੋਏਗੀ ਸਾਡੇ ਤਾਂ ਡੇਲੇ ਬਾਹਰ ਆ ਜਾਂਦੇ ਨਾਲੇ ਤੂੰ ਗੱਲਾਂ ਮੈਨੂੰ ਕਿਤੇ ਸੰਦੇ ਆ ਤੈਨੂੰ ਪਤਾ ਹੈ ਜੀ ਗੱਲਾਂ ਮੈਨੂੰ ਪਤਾ ਕੋਈ ਨਹੀਂ ਮੈਂ ਤੇ ਮਾਸੂਮ ਹੀ ਬੜੀ ਆ ਐਨੀ ਫਟਕੜੀ ਤੇਰੀ ਮਾਸੂਮੀਅਤ ਤੇ ਲੱਗਦੀ ਆ ਸਾਰੀਏ ਮਾਸੂਮੀਅਤ ਦੀਆਂ ਬੱਦਰੋਂ ਬਾਹਰ ਆ ਗਈਆਂ ਆਰਾਮ ਨਾਲ ਰਹਿਣਾ ਮੈਨੂੰ ਸਮਝ ਆਈ ਆਰਾਮ ਨਾਲ ਹੀ ਆ ਮਸੂਮ ਨਾ ਕਿਆ ਕਰ ਤੂੰ ਕਿਉਂ ਨਾ ਕਰ ਹੋਰ ਵੀ ਮਸੂਮ ਔਰ ਥਾਣੇ ਬਿਆਨ ਪੂਰਾ ਦਿੰਦੀ ਆ ਆ ਦੋ ਮੇਰੀ ਅਲੱਦਾ ਫੜੀਆ ਦੋ ਰਵਾ ਬਜਵਾਹੂ
ਇਹਦੀ ਵਜ੍ਹਾ ਤੋਂ ਪਰਚਾ ਹੁੰਦਾ ਹੋਰ ਕਿਹੜਾ ਉੱਤੇ ਲੁੱਡੋ ਖੇਡੀ ਦੀ ਆ ਲੁੱਡੋ ਦਾ ਪਤਾ ਨਹੀਂ ਲੁੱਡੋ ਹੁੰਦੀ ਆ ਇੱਕ ਕਾਲੀ ਡੱਬੀ ਹੁੰਦੀ ਉਹ ਬਾਹਰ ਕੱਢ ਕੇ ਨਾ ਉੱਤੇ ਦਾਣਾ ਖੜਕਾਈਦਾ ਉਹ ਪਹਿਲੇ ਖੜਕਾ ਕੇ ਇੰਜ ਕਰਕੇ ਸੁੱਟੀਦਾ ਤੇ ਪਹਿਲੀ ਵਾਰੀ ਆਉਂਦਾ ਛੱਕਾ ਫੇਰ ਕਾਣੇ ਹੀ ਆਉਂਦੇ ਆ ਇਹ ਕਾਲਾ ਕਿਉਂ ਆਉਂਦਾ ਕਾਣੇ ਦਾ ਨਹੀਂ ਪਤਾ ਨਹੀਂ ਡੱਬੀ 'ਚ ਜਿਹੜਾ ਦਾਣਾ ਹੁੰਦਾ ਨਾ ਉੱਤੇ ਹੀ ਕਾਲਾ ਲਿਖਿਆ ਹੁੰਦਾ ਦਾਣੇ ਦਾ ਪਤਾ ਨਹੀਂ ਉਹ ਜਿਹੜਾ ਤੈਨੂੰ ਟੇਕੇ ਨਹੀਂ ਬਹਿਣ ਦਿੰਦਾ ਆਰਾਮ ਨਾਲ ਇਹ ਮੈਂ ਸਮਝ ਗਈ ਆਰਾਮ ਨਾਲ ਹੀ ਆ ਤੈਨੂੰ ਨਹੀਂ ਪਤਾ ਮੈਂ ਵੀ ਲੋੜ ਨਹੀਂ ਆ ਲੋੜਨ ਆਹੋ ਦੇਖ ਲੋ ਤੇ ਬੰਨੀ ਨੇ ਐਡਰੈਸ ਫੋਨ ਕਰ ਲੈਣੀ ਹੈ ਮੜ ਕੇ ਸਾਲੀਏ ਸਾਰੇ ਲੋੜਨ ਲੋਰੀ ਤੂੰ ਲੋੜਨ ਇਹ ਕਿਹੜਾ ਨਾਂ ਹੋਇਆ ਮੇਰੀ ਰੇ ਫਸਦੀ ਹੈ ਇਹ ਐਲ ਪਾ ਕੇ ਕੱਢਣੀ ਪੈਣੀ ਆ ਰੇ ਫਸਦੀ ਆ ਬਦਤਮੀਜ਼ ਨਾ ਕਰੀ ਆ ਜਾਂਦੇ ਮੇਰੇ ਪਿਓ ਨੂੰ ਤੇਰੀ ਮੈਂ ਇੱਕ ਇੱਕ ਸ਼ਿਕਾਇਤ ਲਾਵਾਂਗੀ ਬਸ ਚੱਲੀ ਆ ਮੈਂ ਤਾਂ ਅੰਦਰ ਦਾ ਵੀ ਕੁਛ ਨਾ ਦਸੀ ਤੈਨੂੰ ਖੁਦਾ ਦਾ ਵਾਸਤਾ ਬਾਬਾ तकलीफ घट सका अपनी घट पैसे लेगा ना अगले गुस्सा घट चढ़ता बाबा काम माड़े बंदे दा करया कर तू नहीं माड़े दा पुत कि तगड़ा बंदा तो फिर वेर जांदा तैनूं पता भी देर कि वेरे ਤੇ ਪੈਸੇ ਆਉਂਦੇ ਪੁੱਤ ਉਹਦੇ ਕੋਲ ਦੇਖ ਸੋਚ ਕੇ ਪਾਉਣੇ ਆ ਨਾਰਮਲ ਜੇ ਪੈਸੇ ਪਾਉਣੇ
नहीं पुत हूं नहीं चलाई मुक गई पुत्र हूं बह गया पिछे जाके हूं नहीं चला कोई भी नहीं है दुकानदारी बिल्कुल रोड के उत्ते होनी चाहिए बहुत छेती गाहक पैंता जो दो पौड़ियाँ चढ़ के जानी कोई गाहक भी नहीं जाता उत्ते बाबा मैंने तो कोई मंत्र दस मैं तो तेरी कोई करामात देखी नहीं बाबा करामात पुत्र मैं तेन दिखाई नहीं तू तो हूँ मेरे नारा ना मैं तेन की दिखाऊ कुछ तो विखा बाबा मैनू भी पता लगे कि तुम बाबा जी हो पुत बाबे है तो 11 साल हो गए पानी भर दें बाबा जी पुत्र तेरी मेहरबानी तो 12 साल सा पानी भरया तो कोई नहीं हूँ टूटी लवा ही लेनी आप बाबा जी मैनू कोई मंत्र करके विखाओ बाबा मंत्र पुत हूं मंत्र मेरी जी बांदरी आ मेरी बकरी आ हाँ मेरा जरा जेनवा पुत्र वो तैयार हो गए बाबा जी कहने का मतलब है तुम्हारी कुड़ी नू बड़ी आफर आई है उसका ब्याह कर दियो बाबा जी ओदा हां जी बाबा जी अब्बा जी मेरे बंदा लग के दे हुण ते दम कर दे कुड़िया माड़ा जिहा हौसला कर तैनूं मैं कहा विश्वी कुड़ी नू जदों दोपहर नू रोटी खांदी हुंदी सलाद बहुती दिया कर ये गर्म सौदे खा खा के मेरे ही बिगड़ी जान रही है उधर ठंडिया छावा खवा इहनूं इत्थे ठहराओ मेरे बंदा एक बंदा लग के दे पुत्र बुआ ला दे बाबा जी चलो दरबार से कट्ठे तो रही लख लाण आ मूँह तो चत्र ले जाना कंजरा मैं रात को बन के सौना हूं मरीज मैं देख लूगा मेरी बच्ची आखर आई है जे दरवाजा बंद कर पुत्र जा जाके मैं पता नहीं तू सतू दम करके दिते मैं कुछ होता ही नहीं मैंने पुत्र नहीं मैं पता कि मैं तेन दस देवा तू मेरी धी है मैं तेन कि दस देव करेले गोश्त चंगे पकाउंदी इसे करके मेरा ब्याह नूं दिल ही नहीं करन दिया आ घर मैं बनाई जिवें मर्जी बनाई आ मैं खा के आउंदा खा के बच्ची का करवा अस्ता 1.5 घंटा होर चला अभी कि चला लागे अभी मैं क्या बाबा जी इतना धमाल पै जाए जरा जिन मेरी आ जाती है बकरी कि मर गई बकरी आ जा आज नहीं आ डी देखी तेरा कि फसी आ जा बकरी सारी बैठे कोई नहीं
अपनी ने ते कर ले यो दे कर दा पता अपने नहीं दस दे मेरी ये बकरी है नहीं मेरी ये बकरी है बाबा जी बुजुर्गवार तेल ला लो बकरी रवा हो जाएगी आज इन्ना तेल फड़ी फिरदा पुत्त की गल नलके नु देना सामने वड्डी गल करनी आ जिहड़ी मैं गल पुछा उहनूं उहदा जवाब देना ताकि अगल को असीं धोर में फड़ीए पैसे फड़ीए छबड्डू फड़ीए फराड कर रहा हां बाबा हां ते जे आपां फड़े गए आपां नहीं फड़े जांदे आपां अज तक फड़े गए हां ना तूं किसे नूं दसणा वा मैं किहड़ी गल ना दसां हां मेरा तां सरिया मैं कल दसां मैनूं तां माड़ी जी इजाजत होवे ना मैं दो मिंट च तेरियां मिंगणां चौड़ियां कर अपनी गरमाह दसो बाबा जी अपनी गरमाह दसो फिर मैं बकरी बनना करामात पुत बड़िया बड़िया करामात बाबा असी कोई एक करामात की हो सू याद हो सिर्फ एक ही ना डिलीट करी चाहिए पुत्र मैं जो अपने घरों निकला हां तेरे वाल बढ़ जा ना ना पुत्र तू मेरे घर जरूर बढ़ना हां इन्ना तू सफर करेगा हां तू घर बैठा रही हां मैं तेरे घर आऊंगा बदतमीजी होंगी मेरे ना बाबा बाबा जब मैं रात को सीधा सोना जो सवेरे उठदा पुठा उठदा खाब च दिहाड़ी लाउना वो तो हमने तेरे से मंत्र करांगे मंत्र कर देंगे तो तू जरा रात में सोना सीधा है ना सोएगा पुठा उठेगा सीधा तेरा मंत्र बाबा कोई एक करामात ऐसी दस फिर मैं बकरी बनना वा नहीं तो बकरी आ पई हो तेरी ना ना पुत पाला पाला एक करामात दस फिर मैं ओ ठंडे हाथ सारे कोई गल बड़िया दवावां कीतियां बड़िया चदरां चढ़ाईयां मेरी मन्नत पूरी नहीं हुई अच्छा जी मैं पुत्र मन्नत की है फिर कहिंदा बाबा जी चांद रात आ मेरा को दर्जी सूट नहीं फड़न दिया नहीं सीना बस मैं पुत्र मैं तू जो दर्जी है ना प्यो का पोता पैरां दी मिट्टी नहीं छड़नी पुत्र अच्छा ही खलो फिर मैं किसी होर दर्जी को पूछ के बाबा बगैर दी बाबा मैंने दस लोग बाबा जिन्हें चिराग आने तेरे मरीज ते नहीं हां कोई नहीं पुत मेरा काम चिरागा दा वा ये मेरा फट्टा चले भावे ना चले चिराग मेरे 270 रुपये दर्जन विकी जाते चिराग भी कर बत्तियां भी कुछ हूं हाँ बत्तियां भी पुत बत्तियां लैदा चल बकरी अंदर बाबा इंदा ही रहना पुत जेड़ा भी मरीज आवे ओ सामने पूरी बकरी बन के अगले परफॉर्मेंस देनी है नहीं जीती रह बाबा पुत्र थोड़ी जी मेहनत कर ला पुत्र आ सारी पीरी फकीरी मैं दे जानी है तेनू अच्छा जी हाँ बेफिक्र हो जा मेरा जिन कितने चला गया बाबा जी जिन का पता नहीं है जी बकरी आड़ी इजाजत हो भरजाई कह लिया करिए कम ते हो जाए जी जी जे तेन मेरा इन्ना ख्याल आ हाँ जी बाबा जी असं बकरी नहीं छेड़ते मेरे वास्ते एक होर रिश्ता देख ला बाबा जी जिन कितने जिन आ जाता बच्चे मेरे जिन्ना कितने रह गया जिन्ना
मेरे आका। बाबा जिन किथे आवाज ही आन रही आ है ना ना पुत्र मेरा जिन बड़ा पुराना देख के मैं बोरा ही इनू इधर आ जा जिन्ना ਉਹ ਇੱਥੋਂ ਮੈਂ ਮਰੀਦਾ ਗਿਆ ਜਿੰਨ ਕੱਢਣ ਵਾਸਤੇ ਗਿਆ ਮਰੀਦਾ ਮਾੜਾ ਜਿਹਾ ਮੂੰਹ ਪਰੇ ਰੱਖਿਆ ਕਰ ਤੈਨੂੰ ਨਹੀਂ ਪਤਾ ਮੈਂ ਤੇਰੇ ਤੋਂ ਸੱਚੀ ਮੁੱਚੀ ਡਰ ਜਾਂਦਾ ਇਹ ਤੇਰੇ ਨੈਣ ਨਕਸ਼ ਇੰਨਾ ਨਜ਼ਦੀਕ ਲਿਆਉਣ ਵਾਲੇ ਨਹੀਂ ਹੈ ਤੇਰੀ ਆਪਣੀ ਬੁੱਢੀ ਕਹਿੰਦੀ ਆ ਵੀ ਕਮ ਸੇ ਕਮ 4 ਫੁੱਟ ਦਾ ਵਿੱਚ ਫਰਕ ਹੋਣਾ ਚਾਹੀਦਾ ਜਿੰਨਾ ਮਾੜਾ ਜਿਹਾ ਖਿਆਲ ਕਰ ਐਸ ਓ ਪੀਸ ਦਾ ਖਿਆਲ ਰੱਖ ਆਹ ਬਿਮਾਰੀ ਕਰੋਨਾ ਨਾ ਵੀ ਹੁੰਦੀ ਤੂੰ ਲੇਕਿਨ ਖਿਆਲ ਰੱਖ ਇਹ ਖਤਮ ਵੀ ਹੋਈ ਵੇ ਤੂੰ ਇੰਨੇ ਕੁ ਮੂੰਹ ਦਾ ਫਰਕ ਰੱਖਣਾ ਹੈ ਤੇਰੀ ਜ਼ਿੰਦਗੀ ਬਣ ਜੂ ਪੁੱਤ ਜੀ ਫਰਕ ਰੱਖੇਗਾ ਕਿੱਥੇ ਮਰ ਗਿਆ ਸੀ ਤੂੰ ਹੈ ਉੱਥੇ ਮੈਂ ਤੈਨੂੰ ਕਿਹਾ ਵੀ ਉਹਨਾਂ ਦੇ ਘਰ ਦੇ ਵਿੱਚ ਆਉਣ ਲੱਗੇ ਆਪਣੀ ਨਿਸ਼ਾਨੀ ਕੋ ਦੇ ਕੇ ਜਾ ਤੇ ਤੂੰ ਉਹਨਾਂ ਬੇਦਲ ਟਰੰਕ ਚੁੱਕ ਲਿਆ ਆਕਾ ਮੈਂ ਜੇ ਸਮਝਾਂ ਵਿੱਚ ਕੋਈ ਜ਼ੇਵਰਤ ਹੋਏਗਾ ਹਾਂ ਤੇ ਕੀ ਕੋਈ ਸੋਨਾ ਹੋਏਗਾ ਲੇਕਿਨ ਇਹ ਚ ਨਿੱਕੇ ਮੋਟੇ ਕੱਪੜੇ ਆ ਪੁੱਤ ਸਰਦੀਆਂ ਚ ਕਿਸੇ ਦੇ ਵੀ ਸੰਦੂਕ ਨੂੰ ਹੱਥ ਨਹੀਂ ਲਾਉਣਾ ਕਿਉਂ ਉਹ ਚ ਗਰਮ ਟੋਪੀਆਂ ਜਰਾਬਾਂ ਹੀ ਹੁੰਦੀਆਂ ਬਾਬਾ ਤੂੰ ਇੱਕ ਘਰ ਪਹਿਲੇ ਵੀ ਇਹਨੂੰ ਕਿਹਾ ਸੀ ਨਿਸ਼ਾਨੀ ਦੇ ਕੇ ਆਈ ਹਾਂ ਉੱਥੇ ਇੱਕ ਔਰਤ ਨੂੰ ਨਿਸ਼ਾਨੀ ਦੇ ਕੇ ਕਹਿੰਦਾ ਇਹਦੀ ਬਲਦੀ ਆ ਝੋਣ ਮੇਰਾ ਨਾਂ ਨਾਲ ਲਿਖਾਈ ਐਦਾਂ ਦਾ ਹੀ ਏ ਜਿੰਨ ਮੇਰਿਆ ਜਿੰਨੇ ਆ ਲੈ ਜਿੰਨਾ ਜਦੋਂ ਮੈਂ ਤੇਰੇ ਬੁੱਲ ਦੇਖਦਾ ਨਾ ਤੇ ਮੈਨੂੰ ਵੈਪਰ ਦੀ ਰਵੜ ਯਾਦ ਆ ਜਾਂਦੀ ਮੇਰੇ ਜਿੰਨ ਬਾਬਾ ਜਿੰਨ ਬਣ ਕੁੱਤਾ ਨਾ ਬਣ ਕੁੱਤਾ ਨਾ ਤੂੰ ਮੇਰਾ ਜਿੰਨ ਨਾ ਹੌਸਲਾ ਕਰ ਜਿੰਨਾ सामने पूरा जिन बनना पुत्र जेड़ी गल पुछे जवाब देना ताकि अगर कोई धोर में लई आपां पुत्र जी धोर में आउणगे ते तेरी तनखा मैं देनी आ मैनूं तनखा ना दे होर की देवां पुत्र तैनूं मैनूं इक जर्सी लै दे रंगीन इथे काम कर तू ऐ लगदा वी जिन सफेदी दा काम छड्ड गया जुत्ती ला के गल कर बुजुर्ग रोक कैमरा तो नहीं लगे ਨਹੀਂ ਬਾਬਾ ਕੈਮਰਾ ਤੇ ਹੈ ਨਹੀਂ ਵਿੱਚ ਲੈ ਪੁੱਤ ਪੈਨਸਲ ਮੈਨੂੰ ਦੇ ਦੇ ਨਿਆਣਿਆਂ ਨੇ 3 ਮਹੀਨੇ ਦੀ ਛੁੱਟੀਆਂ ਦਾ ਕੰਮ ਲਿਖੜਾ ਉਹਦੇ ਪੜਾ ਦੀ ਦਾਮ ਦਾ ਪੁੱਤ ਬਾਬਿਆਂ ਕੋਲ ਆਇਆ ਬਾਬਾ ਨਿਆਣਿਆਂ ਨੂੰ ਕਦੀ ਛੁੱਟੀ ਵੀ ਕਰ ਲੈਂਦੇ ਆਗਾ ਬਾਬਾ ਜੀ ਮੈਂ ਬਹੁਤ ਪਰੇਸ਼ਾਨ ਆ ਬਾਬਾ ਜੀ ਕਿਤੇ ਹੋਰ ਚਲੇ ਜਾ ਉਹ ਬਾਬਾ ਜੀ ਪਰੇਸ਼ਾਨੀ ਮੈਂ ਬਿਆਨ ਨਹੀਂ ਕਰ ਸਕਦਾ ਕਿੰਨੀ ਪਰੇਸ਼ਾਨੀ ਹੈ ਮੈਨੂੰ ਫਿਰ ਪੁੱਤ ਨਾ ਕਰ ਮੈਂ ਤੈਨੂੰ ਕਿਹਾ ਕਰ ਤੇ ਹੋਰ ਬਾਬਾ ਦੇਖ ਲੈ ਜਿਹੜੀ ਤੇਰੀ ਪਰੇਸ਼ਾਨੀ ਸੁਣਦਾ ਜਾ ਭਾ ਜਾ ਤੂੰ ਬਾਬਾ ਜੀ ਮੈਨੂੰ ਪਤਾ ਲੱਗਾ ਤੁਸੀਂ ਪਰੇਸ਼ਾਨੀਆਂ ਦਾ ਹੱਲ ਕਰ ਦਿੰਦੇ ਹੋ ਕਰ ਦਿੰਨੇ ਆ ਪੁੱਤਰ ਉਹਦੇ ਵਾਸਤੇ ਸੀ ਉਹ ਗੱਲਾਂ ਇਸੇ ਕਰਕੇ ਬਣਾਇਆ ਤੇਰੇ ਤੁਸੀਂ ਸਾਡੀਆਂ ਪਰੇਸ਼ਾਨੀਆਂ ਦਾ ਹੱਲ ਕਰਨਾ ਸੀ ਤੁਹਾਡੀਆਂ ਦਾ ਕਰਦੇ ਜਾ ਬੱਚਿਆ ਗੱਲੇ 'ਚ ਕੁਛ ਪਾ ਅੱਛਾ ਇਹਦੇ 'ਚ ਜੀ ਹਾਂਜੀ ਹਾਂਜੀ
पुत पैसे पा, पैसे गिनने वाला समान ना पा, कुछ होर पा, कुछ होर पा। अच्छा होर बाबा जी ₹20 पा के मेरे को की उम्मीद रख दू भी तेन 20 रुपये च यूरोप का टिकट लवा देवा। बाबा जी न्याज पुत ओ पा जिद ना मेरा तेरी गल सुन दिल करे। लो बाबा जी रुपये 50 होर पा। 70 रुपये आ, मैं घर जाना हो 80 रुपये का रक्षे वाला लैंदा। बाबा जी किन्ने पावा फिर? ऐसी रकम पा वे जी जिदी मैं भान लैन जावा तो 2-3 दुकाना फिरनिया पैन मैनू। अच्छा जी हाँ, ऐसी रकम लो बाबा जी मैं 100 पा। 170 च की बनदा पैसे होर पा मरीदा, मैं बंदियां मुरादा लैनिया पैसे होर पा। पैसे 70 रुपये पाउंडिया मामा, फिर कहने बाबे सही नहीं। बाबा जी मैं बहुत परेशान है, तुहानू मैं दस नहीं सकदा। बाबा जी मैं तो तुहानू परेशानी है। बाबा जी, बाबा जी इतनी परेशानी बनी पई है। बाबा जी पुत्र मैनू तो नहीं लगता तू परेशान, परेशानी वाली तो तेरे च कुछ है ही नहीं पुत्र। परेशान बंदा तो कन्ना जो मूँह देड़ को रोंदा, तेन तो चा चढ़े पाए परेशानी। नहीं बाबा जी मैं मैनू कहा जी बाबा जी ने प्यार मुहब्बत ना गल करनी। हाँ, बाबा जी पैसे किन्ने पाए पुत्र? 670 रुपये बाबा जी। 670 ने तेरा बाबा काना करा देना। पैसे घट पुत, 200-300 तक कम रख, जो बहुत पाएगा उन्हें तो बाबे से चढ़ना। नहीं बाबा जी, बाबा जी मैं चाहता तुसी ने मैं एक हो जाइए। हाँ पुत एक तो होए पे हैं। अच्छा जी। हाँ तू वह छावा नाल लाती जड़ियाँ नहीं लगती, समझदार बंदा कभी भी नहीं नाल लाता पुत्र। मैं कहना बाबा जी इन्नी मुहब्बत हो जाए। हाँ कि साढ़े जो तीला भी ना लगे। हाँ नहीं लंघना पुत्र, तीला नहीं लंघना। मैं आप तो पहले चढ़ लवा। बाबा जी, बाबा जी मैं बहुत परेशान हूँ बाबा जी। लेकिन तेरी परेशानी का ना मैं हौली हौली मजा आ रहा। आ मेरी 40 साल उम्र होगी पुत, मैं इदा की चुम्मी मेरी किसी ने भी नहीं ली। अच्छा जी बाबा जी। बचपन तो बाद कितनी देर बाद मेरी किसी ने चुम्मी ली पुत। अच्छा जी। मेरा दिल करता तेरे हूँ बुला च बुल पा लवा। बाबा जी पुत्र एक गल पुछा, गुस्सा तो नहीं करेगा? नहीं बाबा जी। अजन चुम्मिया लैन डे तू इमरान हाशमी का मुंडा तो नहीं? बाबा जी गल ये है। हाँ जी मेरे वालिद साहब जी तो बाबा जी मरन लगे ना। हाँ जी हाँ जी, तेनों आजाद करके जाने के मर गया। बाबा जी इंज कर रहे थे, उन्होंने की गल थी, मकसद की सी इस गल दा? ऐदा करते इंज बाबा जी हो सकता कहने ने बाबा जी सियालकोट। बाबा जी किदा हाथ परे कर गुस्ताखा? ऐदा वो कहते थे बाबा जी सियालकोट, तुसी लग रहे हो बाबा जी बागड़िया। बाबा जी उतो जो बीमार जो मरन लगा सी। हाँ जी। उदियां उंगलां दे पट्ठे काम करते सी। हाँ जी बाबा जी। उंगली उंगल भी आया सी के मड़ी है लूस सी? बाबा जी पता नहीं, मैं गौर नहीं कीता बाबा जी। लेकिन तुसी एदा देखिया? मैं इंज देखिया। ए भी गल चंगी तुहाडी कि तुसी एदा देखिया। हाँ जी बाबा, मैं समझ गया बाबा जी। हाँ जी। ओ सिगरेट ते दो कश लाउणा चाहुंदे सी। नहीं आ मोरखा मरीदा, मुंह बंद कर ला अपना। माफी चाहो। ओए साडी इत्थे बकरी आएगी बच्चिया। अच्छा जी। बकरी आ के तेनू दसेगी। बकरी नहीं बाबा जी, खबरदार बकरी आएगी। खबरदार मरीदा, बकरी साडी पर जाई आ। ओ बाबे ने लेई आ उत्तर। भैया 500 होर पा, तुसी बकरी नु बुलाओ। बाबे तेन पता भी साफ सुथरे बंदे, तू तो 2 मिनट च पलीत कर जाना बाबे पुत्र। बाद अगले जो मरीज आने उन्होंने जाली दम करने। बाबा जी मैं कहना मोहब्बत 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 भरपूर हो गई, गर्म हो जा, ठंडी हो, चमचा सा जरूर। आ जा बकरी, आ जा आ जा आ जा।
बकरी में लगता उल्टी करके आऊगी बाबा जी बकरी आ जा मेरी ये बकरी है कौन भैन सोना नाना पुत्र इन कुछ नहीं कहना इन कुछ नहीं कहना ये जैकी चांद का सांडू हुआ ये बड़ा सांडू हुआ बाबा जी है बकरी ये मेरी बकरी बकरी नहीं बकरी प्यार बकरी का गुगलू गुगलू है बकरी जी ओए जो चुमिया लेनी है तो 200 और पा बकरी जी मेरे वाले साहब जी तो मरे ना मरी जा हां जी तेन चुमिया अपनी मर्जी दियां ले लिया हां जी बाबा जी हूं एक बकरी की मर्जी दी भी ले तेरी अम्मी दो नंबर बाबा जी रुपया भी 770 रुपये तो गल भी छुड़ गए फरीदास सच्ची गल जो भी की अगले ने तबाही लाई कल कर शर्म कर पुत्र सिद्धा कर फटा उत्तर कुछ आया विशा बाबा उद को अगली गल भुज ला ओदा होवे मैं सीधा कर ला फिर पुट्ठा कर दे मरीदा मरीदा जेड़ी गल उन्हें मुंडे ने कर दी है बे गल सोच ला बकरी हो सोच ला ये जेड़ा दो उंगलियां दा इशारा की कहंदा सी ए गल की सी एदा मतलब की सी मरीदा एदा मतलब ए सी दोबारा छुट्टी लेना चाहंदा सी आ चल चल अपनी बकरी मरीदा बकरी बाबा जी आ ਇਹ ਪੁੱਤ ਇੱਕ ਸਿੰਘ ਤੇਰਾ ਥੱਕ ਗਿਆ ਵਾ ਇੱਕ ਸਟੈਂਡ ਆ ਬਿਲਕੁਲ ਅੰਦਰ ਚਲੀ ਜਾ ਮੇਰੀ ਇਹ ਬੱਕਰੀ ਏ ਕੀ ਮੇਰੀ ਇਹ ਬੱਕਰੀ ਬਾਬਾ ਜੀ ਰੁਪਈਆ ਤੁਸੀਂ ਲੈ ਲਿਆ ਮੇਰੇ ਕੋਲ 770 770 ਜਿਹੜਾ ਰਾਜੁਲ ਵਕਤ ਤੇ ਮੈਨੂੰ ਸਵਾਲ ਦਾ ਜਵਾਬ ਨਹੀਂ ਦੇ ਰਿਹਾ ਜਵਾਬ ਮਿਲ ਜਾਏਗਾ ਪੁੱਤਰ ਸਾਡਾ ਜੇਲ ਆਏਗਾ ਕੀ ਜਵਾਬ ਵਾਹ ਦਿਓ ਤੇਰੀ ਚੁੰਮੀ ਵਾਲੀ ਗਰਾਰੀ ਬਹੁਤ ਚੱਲਣ ਡਈ ਪੁੱਤਰ ਓਏ ਜੇ ਤੂੰ ਇੰਨੀਆਂ ਚੁੰਮੀਆਂ ਲੈਣੀਆਂ ਨਾ ਮਾੜਾ ਜਿਹਾ ਆਹ ਪੁੱਤਰ ਓਏ ਅੰਦਰੋਂ ਸ਼ਾਵਰ ਲਿਆ ਕੇ ਤੇ ਬੋਲ ਗਿੱਲੇ ਕਰ ਦੇ राजा जिन्ना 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 छड़ दे पुत्र इधर मरीदा इधर राजा इधर राजा मेनू लगता जिन ने भी 770 दिते ਬਾਬਾ ਜੀ ਇੰਜ ਕਰ ਰਹੇ ਸੀ ਜਿਹਨੇ ਬਾਦਸ਼ਾਹ ਬਾਲਾ ਸਾਹਿਬ ਨਾਲ ਫਾਸ ਹੋਏ ਨਾ ਉਹ ਇੰਜ ਕਰ ਰਹੇ ਸੀ ਕੀ ਗੱਲ ਸੀ ਉਹਨੇ ਦੀ ਇਹਦਾ ਮਕਸਦ ਇਹ ਆ ਆਪਣੇ ਮਾਪਿਓ ਦੀ ਇੱਜ਼ਤ ਕਰੋ ਅੱਛਾ ਜੀ ਇਸ ਜਾਨ 'ਚ ਵੀ ਇੱਜ਼ਤ ਤੇ ਅਗਲੇ ਜਹਾਨ 'ਚ ਵੀ ਇੱਜ਼ਤ ਵਾ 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 ਜਿਹਨੇ ਸੱਚੀ ਗੱਲ ਕਰ ਦਿੱਤੀ ਏ ਵਾ ਜੀ ਵਾ ਲੈ ਪੁੱਤਰ ਇਹ ਗੱਲ ਤੇ ਅਮਲ ਕਰ ਲਾ ਤੇਰੀ ਵੀ ਜ਼ਿੰਦਗੀ ਬਣ ਜੂ ਸਾਡੀ ਤਾਂ ਖਰਾਬ ਹੋਈ ਹੈ ਹਾਂ ਅੱਛਾ ਜੀ ਬਸ ਠੀਕ ਆ ਪੁੱਤਰ ਇਹ ਤੈਨੂੰ ਜੋ ਵੀ ਕਿਹਾ ਮੁੰਡੇ ਨੇ ਬਿਲਕੁਲ ਸੱਚ ਗਿਆ ਹਾਂ ਬਾਬਾ ਜੀ ਮੈਂ ਵੈਸੇ ਤੁਹਾਡਾ ਹਿਸਾਬ ਲਾ ਰਿਹਾ ਕੀ ਪੁੱਤ ਹਿਸਾਬ ਕੀ ਲਾਇਆ ਸਾਡਾ ਤੁਸੀਂ ਆ ਜਾਓ ਜਾਲੀ ਬਾਬੇ ਕੌਣ ਕਹਿੰਦਾ ਜਾਲੀ ਬਾਬੇ ਤੁਸੀਂ 2 ਨੰਬਰ ਬਾਬੇ ਹੋ ਐ ਸਿਰਫ ਸਾਡੇ ਵਰਗੇ ਇਮਾਨ ਦੇ ਕੱਚੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਤੁਸੀਂ ਬਾਬੇ ਬਣੇ ਹੋ ਪੁੱਤ ਜੇ ਅੱਜ ਅਸਲ ਗੱਲ ਪੁੱਛਣੀ ਹੈ ਤੇ ਰੱਬ ਦੀ ਜ਼ਾਤ ਤੋਂ ਮੰਗੋ ਜਿਹੜਾ ਸਾਰਿਆਂ ਨੂੰ ਦਿੱਤਾ ਹੈ ਬੇਸ਼ੱਕ ਗੱਲ ਤੇਰੀ ਸੱਚੀ ਹੈ ਪੁੱਤਰ ਮੈਂ ਡਰ ਗਿਆ ਮੈਂ ਤੈਨੂੰ ਡਰਨਾ ਵੀ ਚਾਹੀਦਾ ਪੁੱਤ ਤੈਨੂੰ ਡਰਨਾ ਵੀ ਚਾਹੀਦਾ ਇੱਕ ਦੋ ਵਾਰੀ ਡਰ ਲਿਆ ਕਰ ਸਾਰੇ ਦਿਨ ਦੇ ਵਿੱਚ ਨਾ ਇੱਕ ਦੋ ਵਾਰੀ ਡਰ ਲਿਆ ਬਾਬਾ ਜੇ ਇਹਨੂੰ ਕੁਛ ਨਾ ਕਹੀਂ ਕਿਉਂ ਉਹ ਸਿਆਣੇ ਨੇ ਕਹਿੰਦੇ ਮੂੰਹ ਨਾ ਸਹੀ ਹੋਵੇ ਤੇ ਬੰਦਾ ਗੱਲ ਸਹੀ ਕਰੇ ਇਹਨੇ ਗੱਲ ਸਹੀ ਕੀਤੀ ਜਿੰਨਾ ਚਲੋ ਜਿੰਨਾ ਮੇਰੇ ਬੱਚੇ ਅੰਦਰ ਚਲੇ ਜਾ ਅੰਦਰ ਚ ਆ ਮੇਰੀ ਬੱਕਰੀ ਕੱਲੀ ਉਦਾਸ ਹੋ ਗਈ ਆ ਬੱਚੀ ਆ ਬੱਕਰੀ ਦਾ ਕੀ ਹੋਆ ਬਾਬਾ ਇਹ ਜਿੰਨ ਗੈਰ ਕਰਨਾ ਬੱਕਰੀ ਨੂੰ ਆਉਂਦਾ ਹੀ ਇਹ ਬੱਕਰੀਏ ਆ ਜਾ ਤੇ ਮੇਰਾ ਜਿੰਨ ਮੇ ਤੋਂ ਪਰੇ ਕਰ ਦੇ ਆ ਜਾ ਬੱਕਰੀਏ ਕੀ ਕਰ ਬਾਬਾ ਜੀ ਆ ਮੇਰਾ ਜਿੰਨ ਮੇ ਤੋਂ ਪਰੇ ਕਰ ਦੇ ਦੋ ਕਦਰ ਬਾਬਾ ਜੀ ਅਗਰ ਆਪੀ ਹੁੰਦਾ ਇਹ ਹੁਣੀ ਹੋਏਗਾ ਇਹ ਆ ਬੱਕਰੀਏ ਮੈਂ ਦਮ ਕਰਦਾ ਉਲੂ ਬੁਲੂ ਚੂਚ ਬੁਲੂ ਕਾਲਾ ਜੀ ਤੇਰਾ ਮੂਰ ਨਹੀਂ ਹੋਇਆ ਬਾਬਾ ਆਹਾ ਨਹੀਂ ਹੋਇਆ ਪੁੱਤਰ ਹੁਣ ਹੋਏਗਾ ਤੇ ਜੇ ਲਾ ਜੇ ਮੈਂ ਇਸ ਪਾਸੇ ਹੁੰਦਾ ਨਾ ਇਹਨੇ ਤੇਰਾ ਚੇਲਾ ਵੀ ਗਾਇਬ ਕਰ ਦੇਣਾ ਸੀ ਪੁੱਤਰ ਜੇ ਜਿੰਨ ਨੂੰ ਹੋਰ ਤੇਜ਼ ਗਾਇਬ ਕਰਾਉਣਾ ਤਾਂ ਮੜ ਜੀ ਦੋ ਕੁ ਬਰਫ ਦੀਆਂ ਡਲੀਆਂ ਵਿੱਚ ਸੁੱਟ ਦਿਆ ਕਰੋ ਅਸਲਾਮੁਅਲੈਕੁਮ ਲਾ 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 2 ਮਿੰਟ ਲਾ ਲਾ ਹਜੇ ਲਾ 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 ਕੋਈ ਨਹੀਂ ਬਾਬਾ ਬਾਬਿਆਂ ਦਾ ਵੀ ਦਿਲ ਲਗਾ ਲਾ ਲਾ ਸਾਰੇ ਸਟੈਪ ਉਧਰ ਨੂੰ ਕਰਕੇ ਕਰਦੇ ਉਹਦਾ ਸਾਨੂੰ ਨਜ਼ਰ ਆਉਂਦਾ ਹੈ
ਵੇਖ ਤਾਂ ਸਟਾਪ ਐ ਤੈਨੂੰ ਵੀ ਕਰ ਜੀ ਤੋ ਤੈਨੂੰ ਕਰਾਮਾ ਆਪਾਂ ਮਿਲਣੀਆਂ ਨੇ ਇਹ ਬਾਬਾ ਜੀ ਇਹਨਾਂ ਨੂੰ ਕੈਮਰੇ ਚ ਵੇਖ ਲੈ ਕੋਈ ਗੱਲ ਨਹੀਂ ਕੋਈ ਗੱਲ ਆਖੇ ਬਾਬਾ ਬਾਬੇ ਦਾ ਬਰਾਬਰ ਬਹਿ ਵੀ ਬਾਬੇ ਦੇ ਰੋਜ਼ੀ ਅੱਡੇ ਤੇ ਤੂੰ ਆਪਣਾ ਅੱਡਾ ਰੱਖ ਲਿਆ ਚੁੱਪ ਕਰ ਜਾ ਉੱਠ ਤੇ ਉੱਠ ਉੱਠ ਪਹਿਲੇ ਗੱਲੇ ਚ ਕੁਝ ਪਾ ਚੱਲ ਸਾਡਾ ਵੀ ਗੱਲਾਂ ਜੇ ਤੂੰ ਹੀ ਪੈਣਾ ਕੁਝ ਨਹੀਂ ਹੈਗਾ ਤੇਰੇ ਕੋਲ ਕੁਝ ਨਹੀਂ ਹੈ ਨਹੀਂ ਬਾਬਾ ਜੀ ਤੇਰੇ ਕੋਲ ਸਾਰਾ ਕੁਝ ਹੈਗਾ ਤੇਰੇ ਕੋਲ ਸਾਰਾ ਕੁਝ ਹੈਗਾ ਤੇਰੇ ਕੋਲ ਸਾਰਾ ਕੁਝ ਤੇ ਹੈ ਜਾਂ ਤੇਰੇ ਕੋਲ ਐਕਸਟਰਾ ਵੀ ਕਾਫੀ ਕੁਝ ਹੈ ਕਿਹੜੀ ਲੋੜ ਪੈ ਗਈ ਐਡੇ ਫਰਿਸ਼ਤੇ ਨੰਗੇ ਕਰਨ ਦੀ ਬਾਬਾ ਜੀ ਬਾਬਾ ਮੋਢਿਆਂ ਤੋਂ ਸੜੀ ਹੋਈ ਆ ਇੱਥੇ ਕਪੜਾ ਲਵਾਇਆ ਹੀ ਨਹੀਂ ਤੂੰ ਬਾਬਾ ਜੀ ਫੈਸ਼ਨ ਨਹੀਂ ਬਾਬਾ ਜੀ ਫੈਸ਼ਨ ਹਾਂ ਮੈਨੂੰ ਐ ਲੱਗਦਾ WWF ਦਾ ਕੋਈ ਪਹਿਲਵਾਨ ਆਇਆ ਬਾਬਾ ਉਰਲੇ ਕੀ ਦੇਖ ਕੇ ਪਹਿਲਵਾਨ ਕਹਿ ਰਹੇ ਮੈਂ ਹੁਣ ਕਿਹੜੀ ਸ਼ਾਹ ਤੈਨੂੰ ਦੱਸਾਂ ਬੱਲੇ ਬੱਲੇ ਬਾਬਾ ਉਰਲੇ ਪਾਸੇ ਦਰਬਾਰ ਨੂੰ ਖਿੱਚ ਪੈਣ ਲੱਗ ਪਈ ਉਹ ਪਹਿਲਾਂ ਦੇ ਪੁੱਤ ਦਰਬਾਰ ਦਾ ਮੁੱਲਾ ਦਾ ਕੰਮ ਹੋਣ ਵਾਲਾ ਕੀ ਚਾਹੁੰਦੀ ਹੈ ਕੁੜੀਏ ਕੀ ਚਾਹੁੰਦੀ ਹੈ ਬਾਬੇ ਦੀ ਤਬਾਹੀ ਚਾਹੁੰਦੀ ਹੈ ਕੀ ਚਾਹੁੰਦੀ ਹੈ ਤੇ ਕਿਹੜੇ ਟਾਈਮ ਸੌਂਦੀ ਹੈ ਤੇ ਕਿਹੜੇ ਟਾਈਮ ਨਹਾਉਂਦੀ ਹੈ ਕੋ ਪੈਸਾ ਵੀ ਕਮਾਉਂਦੀ ਹੈ ਕੰਨੜੇ ਜਾੜੇ ਹੀ ਪਾਉਂਦੀ ਹੈ ਬਾਬਾ ਕਿਹੜੇ ਟਾਈਮ ਧੋਨੀ ਹੈ ਵਿੱਚ ਕੁਛ ਪਰੌਣੀ ਹੈ ਕਦੀ ਕਿਸੇ ਕਦੀ ਕਿਸੇ ਦੀ ਗੱਲ ਤੇ ਖਲੋਨੀ ਹੈ ਬਾਅਦ ਚ ਰੋਣੀ ਹੈ ਹੈ ਜਿਹੜਾ ਲੈ ਕੇ ਜਾਵੇ ਉਹਨੂੰ ਸਤਾਉਣੀ ਹੈ ਕਿਸੇ ਬੰਦੇ ਨੂੰ ਅਜ਼ਮਾਉਣੀ ਹੈ ਹਾਂ ਬਾਬਾ ਤੁਹਾਨੂੰ ਕਿਤੇ ਪੀਲਾ ਸੂਟ ਪਾਉਣ ਦਾ ਇਸ਼ਾਰਾ ਬਣ ਜਾਣਾ ਸੀ ਉਹ ਤੇ ਇਸ਼ਾਰੇ ਤੇ ਰੁਕਣ ਵਾਲੀ ਗੱਡੀ ਹੈ ਹੀ ਨਹੀਂ ਕਿਉਂ ਇਹ ਤੇ ਇਸ਼ਾਰੇ ਖਰਾਬ ਕਰਨ ਵਾਲੀ ਹੈ ਆ ਵੇਖੇ ਨਾ ਬਾਬਾ ਤੇਰਾ ਇਸ਼ਾਰਾ ਲੰਘ ਜਾ ਮੇਰਾ ਇੰਤਜ਼ਾਰ ਕਰ ਇਹਦੇ ਇਸ਼ਾਰੇ ਤੇ ਖਲੋ ਹੀ ਜਾਂਦਾ ਹਰ ਸ਼ਹਿ ਖਲੋ ਜਾਂਦੀ ਪੁੱਤਰ ਓਏ ਤੈਨੂੰ ਤਾਂ ਕਹਿਣਾ ਤੂੰ ਆਪਣੀ ਅੰਮੀ ਨੂੰ ਵੀ ਆਹ ਸੂਟ ਪਵਾਇਆ ਕਰ ਬਾਬਾ ਜੀ ਹਾਂਜੀ ਪਹਿਲੇ ਮੇਰਾ ਅੱਜ ਬੁਖਾਰ ਠੀਕ ਕਰੋ ਅੱਛਾ ਬੁਖਾਰ ਚੜ ਗਿਆ ਤੈਨੂੰ ਬੁਖਾਰ ਚੜ ਗਿਆ ਚੜ ਜਾਂਦਾ ਓਏ ਬਾਬਿਆਂ ਨਾਲੋਂ ਬੁਖਾਰ ਚੰਗਾ ਜਿਹੜਾ ਚੜ ਗਿਆ ਜੇ ਚੜ ਗਿਆ ਤੇ ਕੋਈ 250-300 ਦੇ ਕੇ ਹੀ ਉਤਰੇਗਾ 250-300 ਦਾ ਕਿੱਥੇ ਰਿਵਾਜ ਰਹਿ ਗਿਆ ਪੁੱਤਰ ਓਏ ਪਤਾ ਨਹੀਂ ਤੂੰ ਕਿੱਥੇ ਭੇਜਦਾ ਰਿਹਾ ਸਮਾਨ ਇਹ 250-300 ਨਹੀਂ ਪੁੱਤਰ ਇਹ ਤਾਂ ਵਜਨ ਦੇ ਹਿਸਾਬ ਨਾਲ ਵੀ ਨਹੀਂ ਇੰਨੇ ਬਣਦੇ ਹਾਂਜੀ ਹਾਂਜੀ ਬੱਲੇ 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 ਲੈ ਤੇਰਾ ਆਸਤਾਨਾ ਕੰਜਰਖਾਨਾ ਬਣ ਲੱਗਾ ਜੀ ਬਾਬਾ ਫਰੀਦਣੀ ਏ ਨੀ ਜਦੀਦਣੀ ਏ ਨੀ ਇਹਨੂੰ ਸਿੱਧੀ ਕਰਦੇ ਆ ਮੁੰਡਿਆ ਸਿੱਧੀ ਕਰਦੇ ਕੋਤੇ ਦੇ ਸ਼ੈ ਪਾ ਦੇ ਪੁੱਤਰ ਓਏ ਬਾਬਾ ਮੇਰਾ ਬਸ ਨਹੀਂ ਚੱਲਣ ਦਿਆ ਸਿੱਧੀ ਤੇ ਮੈਂ ਕਰਦੇ ਆ ਬਾਬਾ ਕਰਦੇ ਪੁੱਤ ਜਿਹੜੀ ਹਲਾਲ ਦੀ ਹੈ ਨਾ ਤੈਨੂੰ ਦਿੱਤੀ ਉਹ ਤੂੰ ਪਹਿਲੇ ਸਿੱਧੀ ਕਰ ਹਾਂਜੀ ਬਾਬਾ ਬਾਬਾ 100 ਰੁਪਈਆ ਉਹ ਲਗਾਇਆ ਨਾਲ ਠੀਪੇ ਹੀ ਬਾਬਾ ਦੋ ਬਾਬਾ ਹਾਂਜੀ ਬਾਬਾ ਜੀ ਹਾਂਜੀ ਤੁਹਾਡਾ ਕਿਹੜਾ ਕੰਮ ਆ ਜਿਹੜਾ ਰੁਕਦਾ ਹੋਊਗਾ ਜੀ ਬਾਬਾ ਜੀ ਮੈਂ ਫੇਮਸ ਨਹੀਂ ਹੋ ਰਹੀ ਬਾਬਾ ਜੀ ਤੂੰ ਮੈਂ ਫੇਸਬੁੱਕ ਤੇ ਯੂਟਿਊਬ ਤੇ ਇਧਰ ਉਧਰ ਫੇਮਸ ਨਹੀਂ ਹੋ ਰਹੀ ਨਹੀਂ ਹੋ ਰਹੀ ਨਹੀਂ ਬਾਬਾ ਤੂੰ ਕਿਉਂ ਨਹੀਂ ਹੋ ਰਹੀ ਤੇਰੇ ਕੋਲ ਤਾਂ ਸਾਰਾ ਹੀ ਸਮਾਨ ਵਾਇਰਲ ਹੋਣ ਵਾਲਾ ਤੇਰੀ ਤਾਂ ਸ਼ਾਇਦ ਕੋਈ ਹੈ ਹੀ ਨਹੀਂ ਰੁਕਣ ਵਾਲੀ ਇਹ ਤਾਂ ਸਾਨੂੰ ਆਪਣੀ ਤਸਵੀਰ ਲਾ ਕੇ ਬੜੇ ਮੁਸ਼ਕਲ ਵਾਇਰਲ ਹੋਣਾ ਪੈਣਾ ਤੇਰੇ ਕੋਲ ਤਾਂ ਕੱਲੀ ਕੱਲੀ ਸ਼ਾਇਦ ਵਾਇਰਲ ਹੋਣ ਵਾਲੀ ਆ ਇਹ ਬਾਬਾ ਯੂਟਿਊਬ 'ਚ ਉਂਗਲਾ ਮਾਰਦੀ ਆ ਹੈ ਨਹੀਂ ਬਾਬਾ ਹਾਂ ਯੂਟਿਊਬ 'ਚ ਨਹੀਂ ਮਾਰਦੀ ਨਾ ਯੂਟਿਊਬ 'ਚ ਨਹੀਂ ਮਾਰੀਦੀਆਂ ਹੁੰਦੀਆਂ ਨਾ ਮਾਰੀ ਆ ਮੁੰਡਾ ਜਿਹੜਾ ਵਾ ਆ 50 ਰੁਪਏ ਲੈ ਕੇ ਮੈਸੇਂਜਰ ਆਪਣੀ ਚੁੰਗਲ ਮਰਵਾ ਲੈਂਦਾ ਬਾਬਾ ਜੀ ਕੀ ਚਾਹੁੰਦੀ ਹੈ ਕੁੜੀਏ ਕੀ ਚਾਹੁੰਦੀ ਹੈ ਮੈਂ ਫੇਮਸ ਹੋ ਜਾਵਾਂ ਫੇਮਸ ਹੋਣਾ ਚਾਹੁੰਦੀ ਹੈ ਦੁਨੀਆ ਤੇ ਨਾਂ ਬਣ ਜਵੇ ਤੇਰਾ ਲੋਕੀ ਜਾਣਨ ਲੱਗ ਜਾਣ ਵੀ ਤੈਨੂੰ ਸੋਭੀਆ ਖਾਂ ਆ ਵਾ ਆ ਵਾ ਇਹ ਦਸਾਂ ਦਾ ਹੀ ਕੋਈ ਤਰੀਕਾ ਵਾ ਹਾਂ ਬਾਬੇ ਹੋਰਾਂ ਦਾ ਯਾਹੂ ਹੱਜ ਫੜ ਲੈ ਮੈਂ ਨਹੀਂ ਫੜਨਾ ਬਾਬੇ ਦਾ ਬਾਬੇ ਹੋਣਾ ਦਾ ਯਾਹੂ ਇਸ ਟਾਈਮ ਤਬਾਹੂ ਬਣਿਆ ਪਿਆ ਸਰਦੀ ਹੈ ਬਾਬਾ ਜੀ ਟੀਲਾ ਹੈ ਟੀਲਾ ਇਹ ਯਾਹੂ ਹੀ ਤਰਦਾ ਕੰਮ ਦੇਗਾ ਤੂੰ ਸਾਡਾ ਯਾਹੂ ਦੇਖ ਕੇ ਕਹਿਣਾ ਊ ਬਸ ਗੱਲ ਸੁਣ ਲਾ ਤੂੰ ਵਾਇਰਲ ਹੋਣਾ ਚਾਹੁੰਦੀ ਦੁਨੀਆ ਤੇ ਨਾਂ ਬਣਾਉਣਾ ਚਾਹੁੰਦੀ ਹੈ ਉਹਦੇ ਵਾਸਤੇ ਤੈਨੂੰ ਕੁਝ ਅਮਲ ਕਰਨਾ ਪਏਗਾ ਅਮਲ ਕਰ ਲੈਣੀ ਹੈ ਹਾਂ ਬਾਬਾ ਕਿੰਨੇ ਕੁ ਅਮਲ ਕਰ ਲੈਣੀ ਹੈ ਬਾ ਜਿੰਨੇ ਤੁਸੀਂ ਦੱਸੋਗੇ ਅੱਛਾ ਉਹਨਾਂ ਕਰ ਲੇਗੀ ਹਾਂ ਓਏ ਹੋਏ ਹੋਏ ਮੁੰਡਿਆ ਸਰਾਣਾ ਫੜ ਸਾਨੂੰ ਨਾ ਰਾਜ ਟਾਈਮ ਲੱਗ ਜਾਣਾ ਬਾਬਾ ਅਮਲ ਤੇ ਨਿਸ਼ਾਨੀ ਲਾ ਲਈ ਪਹਿਲੇ ਕਿੰਨਾ ਕੁ ਕਰਨਾ ਵਾ ਬਤਾ ਨਾ ਕੀ ਚਾਹੁੰਦੀ ਕੀ ਹੈ ਤੂੰ ਹਿੱਟ ਹੋਣਾ ਚਾਹੁੰਦੀ ਹਾਂ ਬਸ ਠੀਕ ਹੈ ਤੂੰ ਇਸ ਤਰ੍ਹਾਂ ਕਰ ਕੁੜੀਏ ਕਿੰਨੇ ਵਜੇ ਸਵੇਰੇ ਉੱਠਦੀ ਹੈ ਸਵੇਰੇ ਤਾਂ ਨਹੀਂ ਮੈਂ ਸ਼ਾਮ ਨੂੰ ਉੱਠਦੀ ਹਾਂ ਬਾਬਾ ਸਵੇਰੇ ਕਿਉਂ ਨਹੀਂ ਉੱਠਦਾ ਸਵੇਰੇ ਕਿਦਾਂ ਉੱਠੇ ਸੁਬਾ ਤੇ ਸੋਈਦਾ ਬਾਬਾ ਸਵੇਰੇ ਸੋਣੀ ਹੈ ਤੇ ਇਹਦਾ ਮਤਲਬ ਸਾਰੀ ਰਾਤ ਜਾਗਦੀ ਹੈ ਤੂੰ ਹਾਂ ਬਾਬਾ ਅੱਛਾ ਮੈਨੂੰ ਸੁੱਤੀ ਨੂੰ ਜਗਾ ਕੇ ਆਪ ਸੌਣ ਲੱਗਾ ਤੇ ਜ਼ੁਲਮ ਕਮਾਉਣ ਲੱਗਾ ਬਾਬਾ ਜੀ ਇਸ ਕੁੜੀ ਦੇ ਵਿਆਹ ਤੋਂ ਗਾਣਾ ਆਇਆ ਆਹਾ ਮੈਨੂੰ ਸੁੱਤੀ ਨੂੰ ਜਗਾ ਕੇ ਆਪ ਸੌਣ ਲੱਗਾ ਤੇ ਅੱਧੀ ਰਾਤ ਨੂੰ ਕੀ ਹੱਥ 'ਚ ਫੜਾਉਣ ਲੱਗਾ ਹੈ ਸਰਦੀਆਂ ਉੱਤੋਂ ਸਰਦੀਆਂ ਆਹ ਸਰਦੀਆਂ ਸਰਦੀਆਂ ਇਹ ਤੂੰ YouTube ਵੱਲੋਂ ਵਾਇਰਲ ਨਹੀਂ ਹੋ ਰਹੀ ਨਹੀਂ ਹੋ ਰਹੀ ਆਪਣੀ ਗੂਗਲ ਯੂਜ਼ ਕਰਕੇ ਵੇਖ ਜੇ YouTube ਵੱਲੋਂ ਨਹੀਂ ਵਾਇਰਲ ਹੋਣ ਡਈ ਕੋ ਲਾਉਣ ਵਾਲੀ ਟੂਬ ਦਾ ਪਤਾ ਕਰ ਲਓ
ਬਾਬਾ ਜੀ ਤੁਸੀਂ ਇੱਥੋਂ ਅੱਖਾਂ ਕਿਉਂ ਨਹੀਂ ਹਟਾ ਰਹੇ ਮੈਨੂੰ ਇਹ ਦੱਸੋ ਕੀ ਕਰੀਏ ਤੁਸੀਂ ਵੀ ਤਾਂ ਮਾੜੇ ਮੋਟੇ ਤਾਂ ਕਰ ਲਓ ਕੁਛ ਹੈ ਆ ਤੁਸੀਂ ਬਾਹਰ ਪਤਾ ਨਹੀਂ ਵਾਇਰਲ ਹੋਣਾ ਕਿ ਹੋਣਾ ਨਹੀਂ ਆ ਸਾਡੇ ਅੰਦਰ ਤੁਸੀਂ ਮੁਕੰਮਲ ਵਾਇਰਲ ਹੋਏ ਪਏ ਦੁਨੀਆ ਪਸੰਦ ਕਰੇ ਭਾਵੇਂ ਨਾ ਕਰੇ ਇਸ ਟਾਈਮ ਤੁਸੀਂ ਸਾਡੀ ਭੈਣ ਕੱਢੀ ਪਈ ਆ ਆ ਜਿੰਨਾ ਕੋਈ ਸਾਡੇ ਨਾਲ ਲੱਗ ਗਿਆ ਨਾ ਜੇ ਅਸੀਂ ਕਿਸੇ ਹੋਰ ਕੰਮ 'ਚ ਹੁੰਦੇ ਤਾਂ ਸਾਰੀ ਜ਼ਿੰਦਗੀ ਨਹੀਂ ਸੀ ਲੱਗਣਾ ਬਾਬਾ ਅਸੀਂ ਖੁਸ਼ ਰਹੇ ਮਗਰ ਜਾਂਦੇ ਰਹਿਣਾ ਬਾਬਾ ਕੁੜੀ ਦਾ ਸੂਟ ਵੇ ਆਹਾ ਹਾ ਹਾ ਸਾਈਡ ਤੋਂ ਵੇਖੀਏ ਤੇ ਕੁੜੀ ਸ਼ਗਨਾਂ ਵਾਲਾ ਸਲਾਣਾ ਲੱਗਦੀ ਓ ਆਹਾ ਤੇ ਬੱਲੇ ਬੱਲੇ ਆਵਾਜ਼ ਤੇ ਆਉਣੀ ਚਾਹੀਦੀ ਆਵਾਜ਼ ਆਉਣੀ ਚਾਹੀਦੀ ਆਵਾਜ਼ ਲੋਕ ਪਸੰਦ ਕਰਦੇ ਆ ਕਹਿੰਦੇ ਆ ਵੀ ਆਹ ਆਵਾਜ਼ ਵੀ ਆਵੇ ਆਹ ਆਵਾਜ਼ ਉਦੋਂ ਆਉਂਦੀ ਜਦੋਂ ਬੰਦਾ ਖਿੱਚ ਜਾਂਦਾ ਵਾ अपनी बेवकूफी है सारा कुछ होने के बावजूद कली सौन दी तू है तेन तो चाहिए एक पास होटल की पूरी कंध टा दे बंदे चुक चुक अंदर गिल सुन तू इस तरह कर अंदर चल अंदर तो अंदर जाके बाबे दी रजाइया सारिया धो के बाहर कंध से धुप्पे पा दे हां क्योंकि बो बहुत आंदे चो हां मैं कहना मरीद नहीं है हुण चले जा बाबा पूरा दरबार नूं अग लवा के जाएंगे बाबा जे चिरागा दा तेल मैं थोड़ा खराब करदा ते गुनाह दे रही हो की गल पुत पीण लगा ਜੇ ਤੇ ਸਹੀ ਬਾਬਾ ਬਾਹਰ ਕੌਣ ਆ ਬਾਹਰ ਦੇ ਪੁੱਤਰ ਕਿੰਨੇ ਮਰੀਦ ਆਉਂਦੇ ਓਏ ਹੋਏ ਬਾਬਾ ਵੱਡੀ ਗੱਡੀ ਤੇ ਮਰੀਦ ਆਇਆ ਈ ਅਗਲੀ ਗੱਡੀ ਦੀ ਬ੍ਰੇਕ ਪੈਰਾਂ ਦੀ ਲੱਗ ਗਈ ਤੇ ਪਿਛਲੇ ਹਜੇ ਘੁੰਮਣ ਦੇ ਈ ਬਾਬਾ ਪੁੱਤ ਕੀ ਗੱਲ ਚੜਾਈ ਤੇ ਖਲੋਤੀ ਆ सिर नू की कीता मला दा बाबा जी दसो ना की कमी है मेरे च पुत्र की होया की है बाबा जी इधर मैं शाहरुख खान ही लग रहा ਇਧਰੋਂ ਵੇਖੋ ਬਾਬਾ ਜੀ ਮੈਂ ਸ਼ਾਮ ਨਹੀਂ ਲੱਗ ਰਿਹਾ ਪੁੱਤਰ ਗੱਲੇ 'ਚ ਜਦ ਤੱਕ ਕੁਛ ਨਾ ਪਾਇਆ ਤੇ ਸਾਨੂੰ ਜ਼ਹਿਰ ਹੀ ਲੱਗਣਾ ਵਾ ਓਏ ਇਧਰੋਂ ਮੇਰਾ ਸਾਹ ਲੱਗ ਰਿਹਾ ਆਹੋ ਜੋ ਕਹਿ ਰਿਹਾ ਤੇ ਸਹੀ ਆ ਕੋਈ ਨਹੀਂ ਬਾਬਾ ਜੀ ਹਾਂਜੀ ਆ ਵੇਖੋ ਕਿੰਨੇ ਪੈਸੇ ਪਾਏ ਪੁੱਤ ਬਾਬਾ ਜੀ 40,000 ਰੁਪਇਆ ਮਾਸ਼ਾਅੱਲਾ ਆ ਜਾ ਪੁੱਤ ਆ ਜਾ ਮੇਰੇ ਕੋਲ ਮੇਰੇ ਆ ਬੱਚਿਆ ਪਹਿਲਾ ਗਾਹਕ 40 ਵਾਲਾ ਆਇਆ 40 ਪੁੱਤਰ ਇਦਾਂ ਕਰ 40,000 ਦੇ ਕੇ ਗਿਆ ਵਾ ਹੁਣੇ 5 ਕਿਲੋ ਘਿਓ ਤੇ 2 ਕਿਲੋ ਚੀਨੀ ਮੇਰੇ ਫੜ ਕੇ ਨੇ ਘਰ ਫੜਾਇਆ ਜਾ ਬਾਬਾ ਜੀ ਹਾਂਜੀ ਹਾਂਜੀ ਆ ਵੇਖੋ ਬਾਬਾ ਜੀ ਮੈਂ ਇਧਰ ਉਧਰ ਮਿੰਦਰ ਨਹੀਂ ਲੱਗ ਰਿਹਾ ਬਾਬਾ ਜੀ ਆ ਜਿਹੜੀ ਕਰੀਨਾ ਕਪੂਰ ਹੈ ਹਾਂਜੀ ਇਹ ਕਿਉਂ ਮੇਤੋਂ ਦੂਰ ਹੈ ਜਿਹੜੀ ਮਧੂਰੀ ਹੈ ਇਹਦੀ ਮੇਰੀ ਕਿਉਂ ਦੂਰੀ ਹੈ ਬਾਬਾ ਜੀ ਜਿਹੜੀ ਸ਼ਸ਼ਮੀਤਾ ਸੈਨ ਹੈ ਇਹ ਤੁਹਾਡੀ ਭੈਣ ਹੈ ਬਾਬਾ ਜੀ ਕੀ ਕਮੀ ਹੈ ਮੇਰੇ ਬਾਬਾ ਜੀ ਜਿਹੜਾ ਅਮਿਤਾਬ ਹੈ ਹਾਂਜੀ ਹਾਂਜੀ ਇਹਦੇ ਨਾਲ ਤੁਹਾਡੀ ਭੈਣ ਖਰਾਬ ਹੈ ਕੀ ਕਮੀ ਹੈ ਬਾਬਾ ਮੇਰੇ 'ਚ ਬਾਬਾ ਦੱਸ ਮੈਨੂੰ ਬਾਬਾ ਜਿਹੜਾ ਸ਼ਾਹਦ ਫਰੀਦੀ ਆ ਹਾਂਜੀ ਇਹਨੇ ਤੁਹਾਡੀ ਭੈਣ ਖਰੀਦੀ ਆ ਗਲਤ ਫੁਆਵਾ ਬੱਚਿਆ ਤੈਨੂੰ ਗਲਤ ਫੁਆਵਾ ਨੇ ਮੈਂ ਗਲਤ ਕਦੋਂ ਪੁੱਤਰ ਸਾਰੇ ਸੁਪਰ ਸਟਾਰ ਸਾਡੇ ਘਰ ਵੜ ਜਾਣ ਦੇ ਨਹੀਂ ਨਹੀਂ ਬੱਚਿਆ ਇਹੋ ਜੀ ਕੋਈ ਗੱਲ ਨਹੀਂ ਅਸਲ ਗੱਲ ਹੋਰ ਹੈ ਬੱਚਿਆ ਕੀ ਬੱਚਿਆ ਨੂੰ ਦੱਸ ਜਿਹੜਾ ਮਹਿਮੂਦ ਖਾਨ ਚੱਕ ਸਹੀ ਹੈ ਸਿਰਫ ਉਹਨੇ ਬਾਬੇ ਦੀ ਭੈਣ ਤਿੰਨ ਵਾਰੀ ਬਾਬਾ ਜੀ ਕੀ ਲਾ ਰਹੀ ਹੈ ਉਹਦੇ ਕੋਲੋਂ ਸਲਾਹ ਲਈ ਹੈ ਬੱਚਿਆ ਬਾਬਾ ਜੀ ਜਿਹੜਾ ਰਾਣਾ ਟੁੰਗਾ ਤੁਹਾਡੀ ਭੈਣ ਦਾ ਉਹ ਚ ਇੱਕ ਮੁੰਡਾ ਜਿਹੜਾ ਮਨਸੂਰ ਮਲੰਗੀ ਹੈ ਇਹਨੇ ਬਾਬਾ ਜੀ ਤੁਹਾਡੀ ਭੈਣ ਟੰਗੀ ਹੈ ਉਤਰਾ ਜਿਹੜਾ ਸੁਲਤਾਨ ਰਾਈ ਆ ਹਾਂ ਇਹਨੇ ਕਹਿੰਦੇ ਤੇਰੀ ਭੈਣ ਬੜੀ ਵਾਈ ਆ
बचे 40,000 रुपया पा के साडा सारा खानदान गंदा करता। हीरो पल्ला बाबा मैं हीरो पुत्र तू किदा बनना सिर ते देख के लाल कीता लगदा किसे छिले वाली औरत नु टकरा मार के आया। बाबा जी हां जी आ वेखो 30,000 रुपया लिया ताडे बंदे ने 40 ਵਿੱਚ ਪਾਤਾ 30 ਤੂੰ ਲੈ ਲਿਆ ਬਾਬਾ ਜੀ ਗੱਲ 70 ਚ ਹੋਈ ਸੀ ਮੈਂ ਕਿਹਾ 70,000 ਦੀ ਆਉਂਦੀ ਬਾਬਾ ਜੀ ਮੈਂ ਬੰਦਾ ਵੀ ਨਹੀਂ ਭੈਣਾ ਮਾਵਾਂ ਨੂੰ ਗੱਲਾਂ ਕਰਨ ਡਿਆ ਉਹਨੂੰ 70 ਦਿੱਤਾ ਬਾਬਾ ਜੀ ਇਹਨੇ ਮੇਰੇ ਕੋਲ ਲਿਆ 30,000 ਰੁਪਇਆ ਇਹਨੇ ਕਿਹਾ ਬਾਬਾ ਜੀ ਤੈਨੂੰ 10 ਮਿੰਟ ਦੇ ਵਿੱਚ ਵਿੱਚ ਹੀਰੋ ਬਣਾਣਗੇ 10 ਮਿੰਟਾਂ 'ਚ ਬਾਬਾ ਜੀ ਪਤਾ ਕੀ ਗੱਲ ਬਾਬਾ ਜੀ ਮੇਰੇ ਕੋਲ ਨਾ ਡਾਇਲੌਗ ਯਾਦ ਨਹੀਂ ਹੁੰਦੇ ਬਾਬਾ ਜੀ ਮੈਨੂੰ 10 ਮਿੰਟ 'ਚ ਤੁਸੀਂ ਹੀਰੋ ਬਣਾਓ ਨਹੀਂ ਤੇ 10 ਮਿੰਟ 'ਚ ਪੁੱਤ ਤੈਨੂੰ ਕਿੱਦਾਂ ਬਣਾ ਦਈਏ ਬਾਬਾ ਜੀ ਉਹਨੇ ਮੇਰੇ ਕੋਲ 70,000 ਰੁਪਇਆ ਲਿਆ ਉਹ ਮੱਕੂ ਵਾਲੇ ਵੀ ਇੰਜੀ ਹੋਇਆ ਸੀ ਅੱਛਾ ਇੱਕ ਬਾਬੇ ਨੇ ਕਿਹਾ ਮੈਂ ਤੈਨੂੰ 2 ਦਿਨ 'ਚ ਹੀਰੋ ਬਣਾ ਦੂੰਗਾ ਫਿਰ ਉਹਨੇ ਨਹੀਂ ਬਣਾਇਆ ਫਿਰ ਮੈਂ ਉਹਨੂੰ ਬਾਬਾ ਜੀ ਗੋਲੀ ਮਾਰਤੀ ਪੁੱਤਰ ਜਦੋਂ ਅਗਲੇ ਨੂੰ ਕਹੀਦਾ ਹੁੰਦਾ ਤਾਂ ਟਾਈਮ ਜ਼ਿਆਦਾ ਦੇਰੀ ਦਾ ਹੁੰਦਾ 10 ਮਿੰਟ ਦਾ ਟਾਈਮ ਦੇਦਾ ਹੁਣ ਗੋਲੀ ਨਾ ਖਾਵਾਂ ਤਾਂ ਹੋਰ ਕੀ ਕਰਾਂ गोली मारती बाबा मैं डायलॉग नहीं याद होंगे बाबा मैं 2 दिन च हीरो ना बनया बल्कि तू मैं 10 मिनटां च हीरो बनाना बाबा उन्हें पैसे ले है मेरे को पुत्र तेरे को तीखा है बाबा एक मिनट बाबा ओए बाबा यही है ना पुत्र गल सुन तेन एक डायलॉग दस दे जे तू बोलिया ना तो तू हीरो आ जाना वा पुत्र अच्छा हाँ वह सौखा जहा डायलॉग है तू जाके कहना वा तुम मेरे हो वाह गल पुत कह दे तो फिर की होएगा फिर पुत तू हीरो आ जाएगा मेरे जहन च कोई कहना की है तुम मेरे हो बस हाँ इतों आ जा हाँ इतों आ जा पुत भूल गया की कहना तुम यानी कि मैं मेरे हाँ हो आ तेरे लफ है पुत इंज भी करना ऐसा कह लेंगे तो तेरा हो याद आ जूगा तुम मेरे हो आ गल कह ले पुत तो जाके अपनी फिल्म बना ला बाबा आ आ कितने कमाना वा आ वाला जरा हो तुम मेरे हो ओके और नूरी नूरी कहना बिच नूरी कहना बिच पुत्र तू आप जो फिल्म बना दिया तो उदो तू बनी बनाई को ले ला बाबा जी की कहना मैं मेरे बच्चा मैं तेन कह दिता वा तुम मेरे हो आ कह देगा तेरी भी जान छोड़ जू मेरी भी छोड़ नहीं तो हाथ कितने कमाना हाथ जरा कमा वो तो तू रहन दे कमा तू सादा कहला तू ना ना तेरा देन भरे हुए होंगे आ जो हिल ला वा ना तुम मेरे हो बस आ कह दे पुत्र चलो कह दे एक बारी फिर दसी मेरे बच्चा पहला डायलॉग नहीं तो बोलने फिल्म तो 1.5-2 घंटे की होंगी बाकी फिल्म कितना करोगे अच्छा की कहना एक बार दस दे हूँ तुम मेरे हो बस आप तो कहना वा बाबा कोई सांझे डायलॉग दस हाँ वो तो ए तो सौखा कोई भी नहीं है पूरी फिल्म के विच ए तो सौखा डायलॉग है ही नहीं अच्छा तुम हाँ मेरे हो तुम मैं कितने लिख के दे दो ना तो मैं याद कर लूंगा मैं पुत तेन दसन डे तेरे फिर नहीं समझ आया तुम हाँ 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 अगे अगे की सी
पुत्र तू मैनू गोली मार, तू मैनू गोली मार, पुत्र तू आया ही मैनू मार ना। तेरे को तीन लफज नहीं कह जाते मेरे बच्चा, तू मैनू गोली मार नहीं मारते गोली। प्रोड्यूसर लाइन मेरे अगे पिछे लगिया वो नहीं लगनी है पुत्र, धुंदा दिन कड़ने ही पैने। उधर चंगे भले प्रोड्यूसर परेशान हो पे, डायलॉग औखा वा। हाँ सौखा डायलॉग। आओ आओ बाबा तेरे ते लानत। बस आज मैं कह देना बाबा तेरे ते लानत। ऐसा ही कह तू मेरे हो। नहीं इनू कह, इन पुत्र ये ना समझा तू मेरे होने, इनू कह कितने होर चले जा। बस आ कह दे, कह दे पुत्र तेरी मन दे। बाबा नहीं मैं चाहना मैं हिरवना मिले, अंजमन मैं मिले, अंजमन बहुत मैं मिले, अंजमन मैं मिले। उतो तू 40,000 रुपया पाया, अंजमन तेरे मिलनी चाहिए है। रोकना रोकना सारा कुछ रोकना, वापस चले जाओ, वापस चले जा, जिन्ना जिन्ना तेरी मर्जी। देखता किता तू देखता किता क्या बाबा जी, कुछ नहीं है मैनू अंदर बिस्तरे में चली जा, सीन करन दे सी। तू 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 आज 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 अंजमन उसे सीन ते दोबारा चढ़ जा जाके। आज आज ले पुत्र स्मार्ट जी हीरमन हो गए। तेन बख्श पै नहीं छोड़ मानूर है मानूर जी कंट्रोल कर ला मानूर बाबा मेरा बाबा मेरा सिर पड़ गया नहीं पुत पाटा नहीं तेन गलत फामी हुई हूं पट होगा बस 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 पुत्र ना बस ना पुत्र मानूर जाके बाकरखानियां भी लाउंदी इहदे नाल ऐ मानूर गो टू गो बाबा डर जाने लगा की मानूर मानूर बन जा मानूर बन जा पुत्र बाबा की है हां वेखा राह भूल गए
असल कुड़ी का डांस देखना चाहना पुत्र ओए असल को 40 पाया पुत्र नु दिखाना ही पैना वा बाबा जा जाके असल कुड़ी का इंतजाम कर पुत्र ओए बाबा तेरी याद ना ना पुत्र ओनु ना कुछ कही अपने वाली फट ओने ही होना अपने वाली फट पुत्र कोई नहीं ता गाना कर देवे लेकिन फाड़ अपने वाली बाबा जी करो नहीं पा रहे हैं नहीं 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 अरे आज सुबह आया वैसे डायलॉग हां जी हाय बाबा आ कुड़ी या ऐ कुड़ी डांस करेगी तुम मेरे हो तुम मेरे हो बंदी नसल दे यार और जो तो मैं कह रहा सी उधर को होया नहीं मौका देखे कहना मैं मरीदा 40,000 रुपया भरया कही जान तुम मेरे हो तो तू एदी कोई गल माननी नहीं अच्छा मन ला तेरी मेहरबानी बस सिर्फ जनवरी फरवरी कढ़ा दे लोका दे मुंह काले उदन तेरा लाल हो गया वे हला फिर मैं तुमसे प्यार करता हूं तुम मेरे हो अच्छा गॉड ब्लेस यू दरबार बंद कर दी 40,000 बहुत हों पुत्र लालच नू पै जांगे एवें घटाउण ला जू साडी हफ्ता वेख लैने दरबार बाबा जी देखो सलाम करने का मकसद यह होंगे कि बेटैमी भैन नहीं देनी भाजी वेली हूँ आ जाती पता नहीं चल बाबा जी जाना कितने बाबा जी मारे गए लुटे गए परे बुरे हालात हो गए चुप करके कितने होर चले जा पुत्र बड़ा तुहाडा नाम सुन के आए आ ए तेरी बेवकूफी किसे कोलो सुन के आया पुत्र अपने दिल दी मन दिल की कहन दिया तेरा बाबा जी हालात कुछ ऐसे हो गए आ गल्ला नहीं दिसण दे साडे भी हालात ऐसे ही आ गल्ले नहीं कुछ पाओ ओ तो नजराना जेड़ा रुक पा लेगा ते कोई तेरी गौर नाल गल सुन लांगे बाबा जी गल्ले नहीं कोई पौना है हां जी हां जी की करन दे आवा बाजी बड़ा नोटा बकाया दा प्लान दे आ पुत्र गौर ना देख किड्डा क बड़ा नोट पाता सारा ही बकाया लै गया आ बकाया रह की गया वा कुछ पुत्र पुत्र इतने पैसे पा ओ ते पुत्र पाएगा तो कोई मुराद मिलनी है ने तो बेमुराद ता तू फ्री जान दे तू साडे ही सानू दे दे बाबा जी पुत पैसा पाएगा तो गल सुननी है समझ लो बाबा जी हुण पैसे नहीं हैगे उंज पवा लो जो को पौणा आया ता पोता से हुण नहीं हैगे की गल पोता जी सवारी बैठी ही नहीं बाबा जी सर्दियां सारियां बीत गईयां पुत्र बाबे ना को भैन ब्याहण दा रादा तेरा नहीं जी ते एडा जुड़ के बैठण दी केड़ी लोड़ सी बड़ा फ्री होया बाबे आ लाया कि अपने जवाई घर आया उठ गुस्ताखा उठ बाबियां दे नालों परे होया बाबा परे होया दो सवारियां दा तरान हो जांदा ओ अन्नी जे बाबा सड़िया आ भी छाले ओनू निकले भी जेड़े फेसी जाने आ जा आ जा मरीदा बह जा बह जा बह जा पुत्र बह जा बाबा जी सर्दियां सारियां गुजर गईयां हां काम हुण ओ नहीं रहे हैगे पुत्र तू सारा दिन घुटता भी रहना मैनू भी सुकून नहीं हुंदा बाबा जी कोशिश करो कि उन्नी क भैन दियो जिन्नी ट्रैक्टर ने कहा एक्स्ट्रा भैन दिंदे चंगे नहीं लगदे चिट्टे तुहाडे वाल आ ट्रैक्टर ने कहा सी बंदे सने चाहिए दी सची मुची भी कढ़नी पई कढ़ लिओ ते बाबा जी गल है जी ये के 9 बच्चियां आ माशाल्लाह माशाल्लाह जिन्हां विचों 3 लगियां आ बाकी 5 फारग आ जिवें शरीका ने तबीत नहीं कर दित्ते
ਤੁਹਾਨੂੰ ਇਹ ਯਾਦ ਆ ਕਿ ਤੁਸੀਂ ਆਏ ਕਿੱਥੇ ਹੋ? ਆਹ ਜਿਹੜੇ ਹਰੇ ਹਰੇ ਜਿਹੇ ਸੀ, ਇਹ ਚੋਲੇ ਜਿਹੇ ਪਾਏ ਆ, ਉਹ ਗੱਲਾਂ ਨਜ਼ਰਾਨੇ ਵਾਲਾ ਪਿਆ ਪੁੱਤਰ, ਉਹ ਚਿਰਾਗ ਪਏ ਆ, ਇਹਦਾ ਮਕਸਦ ਆ ਕੋਈ? ਮੈਂ ਵੀਜ਼ਾ ਦਾ ਡੇਰਾ ਛੱਡ ਕੇ ਤੁਹਾਡੇ ਡੇਰੇ 'ਤੇ ਆਇਆ ਬਾਬਾ ਜੀ। ਪੁੱਤਰ ਜਾ ਕੇ ਬਾਹਰ ਦੇਖਿਆ, ਸਾਡਾ ਕੋਈ ਫਲੈਕਸ ਤਾਂ ਨਹੀਂ ਬਦਲ ਗਿਆ ਬਾਹਰ? ਉਹ ਤਾਂ ਗੌਰ ਕਰ ਪੁੱਤਰ, ਬੰਦੇ ਕਿਹੜੇ ਆਉਣ ਡੇ? ਬਾਬਾ ਜੀ ਇਹ ਜਿਨ੍ਹਾਂ ਦੇ ਵਿੱਚ ਮਨ ਆ ਇੰਝ ਹੁੰਦਾ ਸੀ ਵੀ ਕੋਈ ਇੱਧਰੋਂ ਫੋਨ ਆ ਜਾਣਾ, ਸਮਝ ਲਈ ਕੋਈ ਇੱਧਰੋਂ ਫੋਨ, ਹੁਣ ਤਾਂ ਪਤਾ ਨਹੀਂ ਕੀ ਗੱਲ ਆ ਬਾਬਾ ਜੀ ਕਿ 9 ਬੱਚੀਆਂ ਤੇ 4 ਕੰਮ ਤੇ ਗਈਆਂ, 4 ਫਾਰਗ ਆ। 9 ਬੱਚੀਆਂ ਪੁੱਤ, 4 ਕੰਮ ਤੇ ਗਈਆਂ, 4 ਫਾਰਗ ਆ, ਇੱਕ ਨੂੰ ਬੱਚੀ ਨਹੀਂ ਸਮਝਦਾ ਤੂੰ? 2 ਬੱਚੀਆਂ ਐਸੀਆਂ ਆ ਜਿਹਨਾਂ ਤੇ ਨਾ ਕਾਰਾ ਹੋਇਆ ਆ। ਅੱਛਾ, ਸ਼ਰੀਕਾ ਨੇ ਉਹਨਾਂ ਦੀ ਖੱਬੀ ਸਾਈਡ ਬੰਨ ਦਿੱਤੀ ਆ। ਕਿੰਨੀ ਕੁ ਬੰਨੀ ਆ ਪੁੱਤਰ? ਮਾੜੀ ਮੋਟੀ ਵੀ ਨਹੀਂ ਹਿੱਲਦੀ। ਮੈਂ ਕਹਿੰਦਾ ਫੜ ਕੇ ਤਮਾਸ਼ਬੀਨ ਲੱਤ ਚੁੱਕਦੇ ਆ। ਸਾਰੇ ਇਹਦਾ ਮੂਡ ਹੁੰਦਾ ਸੀ ਤੇ ਮਿੰਟ ਲਾਉਣਾ ਕੁੜੀ ਨੇ, ਹੁਣ ਤੇ ਆਪ ਚੁੱਕ ਚੁੱਕ ਪਾਗਲ ਹੋਏ ਆ। ਪੁੱਤਰ ਮੇਰਾ ਪਤਾ ਕਰਾ ਲਾ ਪੱਕਾ, ਮੈਂ ਬਾਬਾ ਹੀ ਆ ਕਿ ਸ਼ੀਦਾ ਨੰਗ ਪੈ ਰਹੀਆਂ ਵਾਂ? ਇਸ ਕਰਕੇ ਬਾਬਾ ਜੀ ਸ਼ਰੀਕਾ ਨੂੰ ਉਹਨਾਂ ਅੱਗ ਲੱਗ ਗਈ ਆ ਜਿਹਦੀ ਵਜ੍ਹਾ ਤੋਂ ਉਹਨਾਂ ਬੱਚੀਆਂ। ਬਾਬਾ ਜੀ ਫੋਨ ਸੁਣ ਲਵਾਂ? ਹਾਂ ਸੁਣੋ ਜੀ, ਬੰਦਾ ਜ਼ਿੰਦਾ ਹੋਵੇ ਤਾਂ ਫੋਨ ਆਉਂਦੇ ਆ। ਜ਼ਰੂਰੀ ਆ ਫੋਨ ਬਾਬਾ ਜੀ, ਸੁਣੋ ਜੀ, ਸੁਣੋ ਸੁਣੋ। ਆ ਜਬਾਨਾ, ਇਹ ਅਜੇ ਫਾਰਗ ਨਹੀਂ ਹੋਇਆ, ਇਹਨੇ ਖਾਧਾ ਕੀ ਆ? ਅੱਛਾ, ਚੰਗੀ ਦਵਾਈ ਆ ਫਿਰ ਤਾਂ, ਇੱਕ ਕੈਪਸੂਲ ਮੈਨੂੰ ਵੀ ਲੈ ਦੇ, ਰਾਤ ਨੂੰ ਤੇਰੀ ਭਰਜਾਈ ਲੱਤਾਂ ਮਾਰਦੀ ਹੈ। ਬੰਨ ਲਈਦੀਆਂ ਹੁੰਦੀਆਂ ਹੈ? ਹਾਂਜੀ ਹਾਂਜੀ ਹਾਂਜੀ, ਚੱਲ ਠੀਕ ਹੈ, ਮਿੰਟ ਮਾਰ ਸ਼ਲਵਾਰ ਪਾ ਕੇ ਬਾਬੇ ਦੇ ਡੇਰੇ 'ਤੇ ਆ। ਇਹਦੇ ਕੋਲ ਪੈਸੇ ਪੁੱਤ ਵੱਧ ਲੈ। ਕਿਉਂ? ਇਹ ਬੰਦਾ ਕੰਜਰ ਟਾਇਆ ਵਾ, ਤੇ ਮੈਂ ਪਹਿਲਾਂ ਡਾਂਸ ਕਰਨਾ ਬੱਚੀਆਂ ਨੇ ਬਾਬਾ ਜੀ। ਅੱਛਾ, ਤਮਾਸ਼ਬੀਨਾਂ ਦੇ ਮੂੰਹ ਅੱਜ ਜੱਗ ਹੋ ਜਾਣੀ। ਅੱਛਾ, ਐਡਾ ਸਟੈਪ ਮਾਰਨੇ ਜਾ। ਮੈਂ ਕਹਿੰਦਾ ਵੀ ਜਿਹਨਾਂ ਨੇ ਚੱਦਰਾਂ ਲਈਆਂ ਵਿੱਚ ਹੀ ਨੈਟਵਰਕ ਬਿਜ਼ੀ ਹੋ ਜਾਂਦਾ ਹੁੰਦਾ ਸੀ, ਮਹਾਰਾਰੇ ਲੱਗੇ ਹੁੰਦੇ ਸੀ। ਹੁਣ ਜਦੋਂ ਬੱਚੀ ਡਾਂਸ ਕਰਦੀ ਹੈ ਨਾ, ਕੋਈ ਸਾਈ ਵੱਲੋਂ ਵੀ ਆਇਆ ਗਿਆ ਤੇ ਉਹ ਵੀ ਇਹਦਾ ਚੋਪੀ ਬੈਠਾ ਹੁੰਦਾ। ਮੈਂ ਚਾਹੁੰਦਾ ਸੀ ਕਿ ਕਰੰਟ ਆ ਜਾਵੇ। ਬਾਬਾ ਜੀ ਫੋਨ ਜ਼ਰਾ ਸੁਣ ਲਵਾਂ? ਫੋਨ ਸੁਣੋ, ਤੁਹਾਡਾ ਤਾਂ ਫੋਨ ਸੁਣਨ ਵਾਲਾ ਜੀ। ਹੈਲੋ, ਹਾਂ ਆਸੀਆ, ਕਿਉਂ ਇਹ ਮਾਮਾ ਲੱਗਦਾ ਆ? ਨਾ ਨਾ, ਤੂੰ ਸੰਗ ਪੜਵਾਉਣਾ ਮੇਰੇ ਨਾਲ, ਗੱਲ ਹੋਈ ਨੀ ਉਹਦੀ। ਕੌਣ 3000 ਵੱਧ ਦਿੰਦਾ? ਚੱਲ ਪੇਸਟ ਕਰ ਲਈ, ਕੁਛ ਨੀ ਹੁੰਦਾ। ਪੁੱਤਰ ਇਹ ਕੰਮ ਕੰਜਰ ਤੋਂ ਵੀ ਅੱਗੇ ਨੰਗਿਆ। ਮੈਂ ਚਾਹੁੰਦਾ ਬਾਬਾ ਜੀ ਕੋਈ ਐਸਾ ਤਵੀਜ਼ ਦਿਓ। ਕੀ ਅਸਰ ਕਰਨਾ ਭਾਈਆਂ ਕਿ ਬੱਚੀਆਂ ਦਾ ਕੰਮ ਜਿਹੜਾ ਉਹਦਾ ਤੜਾ ਤੜ ਖੁੱਲ ਜਾਵੇ? ਮੈਂ ਤੁਹਾਨੂੰ ਦੇ ਤਾਂ ਦੇਵਾਂ, ਉਹਦੇ ਵਾਸਤੇ ਤੁਹਾਨੂੰ ਸਾਫ਼ ਸੁਥਰੀ ਜਗ੍ਹਾ 'ਤੇ ਰੱਖਣਾ ਪੈਣਾ। ਤੁਹਾਡੇ ਘਰ 'ਚ ਕਿੱਥੇ ਆ? ਬੜੇ ਹਾਲਾਤ ਖਰਾਬ ਆ ਬਾਬਾ ਜੀ। ਪੁੱਤਰ ਤੂੰ ਜਿੱਥੇ ਆਉਣਾ ਸੀ ਪਹੁੰਚਣਾ ਸੀ ਤੂੰ ਪਹੁੰਚ ਗਿਆ ਪੁੱਤਰ ਓਏ। ਉਹ ਤੂੰ ਹੁਣ ਚਾਹੁੰਦਾ ਕੀ ਆ ਮੈਨੂੰ ਦੇ ਦੱਸ? ਗੱਡੀਆਂ ਲੈਣੀਆਂ ਚਾਹੁੰਦਾ ਵੱਡੀਆਂ? ਹਾਂਜੀ ਬਾਬਾ ਜੀ। ਦੂਜੇ ਮੁਰਖਾਂ 'ਚ ਗੇੜੇ ਲਾਉਣਾ ਚਾਹੁੰਦਾ? ਕੋਠੀਆਂ ਪੰਗਣੇ ਲੈਣਾ ਚਾਹੁੰਦਾ ਮੁਰਖਾ? ਕੀ ਖੈਰ ਹੋ ਜੇ ਬਾਬਾ ਜੀ, ਤੁਸੀਂ ਬੱਚੀਆਂ ਨੂੰ ਕੰਮ ਕਰਾਓ, ਆਪਾਂ ਮਹੀਨੇ ਬਾਅਦ ਸਾਫ਼ ਕਰ ਲਿਆ ਕਰਾਂਗੇ। ਅਮਰੀਤਾ ਕੀ ਆ, ਆ ਇੱਥੋਂ ਚਿਰਾਗ ਚੁੱਕਦੇ ਤੇ ਥਪਕਾਨੇ ਰੱਖਦੇ। ਵਾਹ ਜੀ ਵਾਹ ਬਾਬਾ ਜੀ, ਤੁਸੀਂ ਤਾਂ ਪੂਰਾ ਕੰਮ ਸਿੱਖੇ ਹੋ ਬਾਬਾ ਜੀ। ਇੰਨਾ ਤਾਂ ਮੈਨੂੰ ਵੀ ਨਹੀਂ ਪਤਾ, ਮਾਰਨਾ ਚੰਗੀ ਜਗ੍ਹਾ ਤੇ ਆ ਗਿਆ ਮੈਂ। ਪੁੱਤਰ ਅੰਦਰੋਂ ਨਾ ਮੇਰਾ ਚੋਲਾ ਅੰਦਰ ਰਖਾ ਦੇ ਤੇ ਅੰਦਰੋਂ ਮੇਰੀ ਪੈਂਟ ਸ਼ਰਟ ਕੱਢ ਕੇ ਲੈ ਗਿਆ। ਆ ਪੁੱਤ ਕੰਮ, ਇਹ ਕੰਮ ਵਾਲਾ ਨਹੀਂ ਬਾਬਾ ਜੀ। ਆ ਗੱਲੇ ਦੀ ਥਾਂ ਟਿਸ਼ੂਆਂ ਵਾਲਾ ਡੱਬਾ ਰੱਖਦੇ ਆ ਕਿ ਬਨੈਣ ਦੀ ਭੈਣ ਕੱਢਣ ਗਈ ਆ? ਬਾਬਾ ਜੀ ਮੈਂ ਚਾਹੁੰਦਾ ਆ
ਵੀ ਆ ਜਿਹੜੀਆਂ ਧੁੰਦਾ ਆ ਨਾ ਇਹਦੇ ਵਿੱਚ ਮੈਂ ਗੱਡੀ ਲੈਣਾ ਚਾਹੁੰਦਾ XLI XLI ਲੈਣੀ ਹੈ ਧੁੰਦਾ ਦੇ ਵਿੱਚ ਹੀ ਹਾਂ ਤੇ ਧੁੰਦਾ ਦਾ ਪੈਣ ਨਹੀਂ ਦੇਈਆ ਪੁੱਤਰ ਬਾਬਾ ਜੀ ਫੋਨ ਸੁਣ ਲਵਾਂ ਪੁੱਤਰ ਜਦੋਂ ਫੋਨ ਸੁਣ ਕੇ ਹਟਣ ਤਾਂ ਫੌਰੀ ਜਾ ਕੇ ਨਹਾ ਲਿਆ ਕਰ ਮੇਰੇ ਫੋਨ ਆ ਗਿਆ ਹੈਲੋ ਹਾਂ ਬਬਲੀ ਕੌਣ ਮੁੰਡਾ ਪੀਤਾ ਇਹਦੇ ਇਹ ਮਾਮਾ ਲੱਗਦਾ ਜਿਹੜਾ ਮੂਤੀ ਹੋਰ ਦਾ ਹਾਂ ਚੱਲ ਹੋ ਜਾ ਆ ਮਿੰਟ ਮਾਰ ਕੀ ਕਹਿੰਦਾ ਚੱਲ ਸ਼ਲਵਾਰ ਧੋ ਲਈ ਬਾਅਦ ਚ ਕੁਛ ਨਹੀਂ ਬਾਬਾ ਜੀ ਅਜੇ ਵੀ ਮੈਂ ਬਾਬਾ ਜੀ ਤੂੰ ਮਰੀਦਾ ਇਹ ਹਿਸਾਬ ਲਾ ਵੀ ਜੇ ਤੈਨੂੰ ਮੈਂ ਕੁਛ ਕਹਿ ਤਾ ਤੇਰੀ ਗੱਲ ਸੱਚੀ ਹੋ ਗਈ ਮੈਂ ਤਾਂ ਗੰਦਾ ਹੋ ਗਿਆ ਨਾ ਸਾਰੇ ਪਾਸੇ तेन तू अगले चौक च आंदा ही नहीं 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 बाबा जी का मुंडा हैगा एक बाबा जी ने मनना नहीं है बाबा माजा दिहाड़ी वड्डी आ पुत्र एड्डी वड्डी नू की करना बाद चो तुरे ना जाओ बाबा जी आ बच्ची आ क्या हो गया लैला की लैला बाबा यार तो बच्ची का नाम भी ऑफर अर्गा रखे बाबा ਕੰਮ ਫੇਰ ਹੀ ਖੁੱਲਣ ਡਿਆ ਕੀ ਰੌਲਾ ਕੀ ਆ ਉੱਧਰ ਬੰਦੇ ਕੋ ਆਫਰਾਂ ਵਾਲੇ ਲੱਭ ਲਾ ਅਸੀਂ ਤਾਂ ਪੂਰੇ ਪੈਸਿਆਂ ਦੀ ਸ਼ਾਇ ਲੈਣ ਚਾਹੁੰਦੇ ਹਾਂ ਬਾਬਾ ਜੀ ਨਾਮ ਦੱਸੋ ਪਹਿਲੇ ਮੈਨੂੰ ਦੱਸੋ ਨਾਮ ਕੀ ਆਪ ਕਿਆ ਕਿਆ ਹੋ ਗਿਆ ਜੀ ਆਪਕਾ ਮਾਈ ਨੇਮ ਇਜ਼ ਲੈਲਾ ਲੈਲਾ ਕੀ ਲੈਲਾ ਬਾਬਾ ਇਹਨੂੰ ਮੈਂ ਅੱਜ ਤਰਸਾਉਣਾ ਤਰਸਾਉਣਾ ਹੀ ਆ ਪੁੱਤ ਜਦੋਂ ਕੋਲ ਕੁਝ ਨਹੀਂ ਹੋਣਾ ਉਹ ਜਿਹੜੇ ਕੋਲ ਕੁਝ ਨਹੀਂ ਹੋਏ ਇਹ ਕਹਿੰਦਾ ਮੈਂ ਕਹਿੰਦਾ ਤਰਸਾਉਣਾ ਆ मुझे आजकल फोन कॉल्स नहीं आ रही हो सकता किसी ने तुहाडी फोन जिहड़ी सिम ब्लॉक कीती होवे जी जिहड़ा फोन तुहानू आउण ही नहीं डिया लोकां कोल नंबर सही है तुहाडा बाबा जी कैसी बात कर रहे हैं सिम कैसे बंद हो सकती है तुम्हारा मोबाइल तो 24 घंटे बजता रहना चाहिए जी ओ बाबा जी तमाश पीना दी गल्ला नहीं आउंदी आ तमाश पीना दी नहीं आउंदी आ कोई गल नहीं तेरी कुड़ी ते किसी ने कुछ कीता पुत्र ओए ते बड़ा गहरा किसी ने कीता कुछ क्या कुछ करता हुंदा वा उठ के ना लन्ने हुन्ने कैसी बातें कर रहे हैं बाबा जी आप पुत्र बहुत माड़ा तेरी बच्ची ते कुछ कीता वा ਕੀ ਗੱਲ ਕੀ ਇਹਦੇ ਵਾਸਤੇ ਅਗਰ ਤੂੰ ਚਾਹੁੰਦਾ ਹੈ ਆ ਤੇਰੀ ਬੱਚੀ ਤੋਂ ਸਖਤੀਆਂ ਜਿਹੜੀਆਂ ਟਲ ਜਾਣ ਜੀ ਜੀ ਅੱਲਾ ਖੈਰ ਕਰੇ ਪਰੌਣੇ ਬਹਿ ਲੈਣ ਦੇ ਬਾਬਾ ਮਰੀਦ ਆਏ ਆ ਮਰੀਦ ਮਾਸ਼ਾਅੱਲਾ ਨਵੇਂ ਕੱਪੜੇ ਪਾ ਕੇ ਆਏ ਕਿਸੇ ਦੇ ਵਲੀਮੇ ਤੋਂ ਹੀ ਆਏ ਆ
बाबा जी देखे मेरा पुत्र तेरी बच्ची ने किसी ने कुछ किया पुत्र एदे वास्ते सख्तियां बहुत कीतियां ने बच्ची तेरी ते अच्छा ओदे वास्ते कुछ अमल तेन दसांगे पुत्र अगर करेगा उस करन तो बाद पुत्र तेरी बच्ची 24 घंटे मसरूफ रहेगी बाबा जी अमल करांगा काम खोलो अमल मैं करांगा मैं दसो सही पुत्र सवेरे किन्ने बजे उठदा मैं उठ जांदा 10 बजे पुत्र 8 10 बजे नहीं उठना क्यों 12 बजे उठना क्योंकि बाबा लेट उठदा अच्छा पुत्र 12 बजे उठ के तू 2 साल लारी अड्डे जाना पुत्र ओए लारी अड्डे जाके लारी अड्डे दी लैटरीना दे दरवाजे खोल के जेड़े बंदे अंदर बैठे आ उन्हां नूं कहना ओए आ की करन डाए आ ए किसे किताब च लिखिया आ कुछ बुजुर्ग है के बाबा हुण जुत्तियां खाण वाली गल करन दे आ पुत्र तू ओदा कह भी नहीं ए जड़ा भी आ की करदा ओ खिच के मेनू कहेगा आ तां दसा की करदा लेकिन बच्ची तेरी आरे लग जानी मसरूफ हो जानी बच्ची तेरी को टाइम नहीं होना असि भी तेन कहना तू कहना नहीं बाबा जी वेली नहीं कुड़ी तू तलक आले बंदे ना बगाड़ लेने पुत्र फोन ना सुनी फोन ना सुनी बाबा जी देखिए मेरी बात सुने मेरा मसला हल करें मुझे क्या हुआ है आपको बहुत कुछ हुआ आपके ऊपर किसी ने कुछ किया हुआ है क्या किया हुआ मुझे बताएं मैं भी तवील दे मैं भी कुछ करूंगा बकवास बंद कर ला ਆ ਕੁੜੀਆ ਤੁਹਾਡਾ ਪਿਓ ਆ ਜੀ ਇਹ ਮੇਰੇ ਅੱਬਾ ਜੀ ਹੈ ਪੁੱਤਰ ਜੇ ਤਾਂ ਆਪਣੀ ਔਲਾਦ ਗੱਲ ਦੱਸ ਕੀ ਆ ਇਧਰ ਆ ਹੁਣ ਬੋਲਣ ਨਹੀਂ ਪਿਆ ਇੱਥੇ ਹੀ ਰੁਕਿਆ ਜੇ ਤੇ ਆਪਣੀ ਔਲਾਦ ਦੀ ਖੁਸ਼ੀ ਪੁੱਤਰ ਚਾਹੁੰਦਾ ਉਹਦੇ ਵਾਸਤੇ ਤੈਨੂੰ ਮਿਹਨਤ ਕਰਨੀ ਪਊਗੀ ਬਾਬਾ ਜੀ ਮਿਹਨਤ ਪੂਰੀ ਕਰਨੀ ਆ ਚੱਲ ਤੂੰ ਨਹੀਂ 2 ਸਾਲ ਦਾ ਚਿਲਾ ਕਰ ਸਕਦਾ ਇੱਕ 6 ਮਹੀਨਿਆਂ ਦਾ ਚਿਲਾ ਸਾਡੇ ਕੋਲ ਹੈ ਪੁੱਤਰ ਅਗਰ ਉਹ ਕਰ ਲਵੇਂਗਾ ਤੇਰੀ ਜ਼ਿੰਦਗੀ ਬੱਚੀ ਦੀ ਵੀ ਬਣ ਜੂ ਤੇਰੀ ਵੀ ਬਣ ਜੂ ਮੈਂ ਕਰ ਲੈਣਾ ਬਾਬਾ ਜੀ ਪੁੱਤਰ ਤੂੰ 4 ਬੇਵਾ ਔਰਤਾਂ ਦੀਆਂ ਸ਼ਲਵਾਰਾਂ ਲੈ ਕੇ ਮੇਰੇ ਕੋਲ ਆਉਣਾ ਉਹਨਾਂ ਨੂੰ ਪੁੱਤਰ ਗਰਮ ਕਰਕੇ ਉਹਨਾਂ ਨੂੰ ਮੈਂ ਗਰਮ ਪਾਣੀ ਦੇ ਵਿੱਚ ਸੁੱਟ ਕੇ ਉਹਨਾਂ ਦੀ ਚਾਣੀ ਬਣਾਉਣੀ ਚਾਣੀ ਬਣਾ ਕੇ ਸ਼ਾਵਰ ਦੇ ਵਿੱਚ ਪਾ ਕੇ ਉੱਥੇ ਉੱਥੇ ਜਿੱਥੋਂ ਜਿੱਥੋਂ ਕੰਮ ਬੰਦ ਕੀਤਾ ਉੱਥੇ ਮੈਂ ਸ਼ਾਵਰ ਮਾਰਨਾ ਟੂ ਟੂ 4 ਬੇਵਾ ਔਰਤਾਂ ਦੀਆਂ ਸ਼ਲਵਾਰਾਂ ਹਾਂਜੀ ਤੇਰੀ ਅੱਜ ਸ਼ਲਵਾਰ ਦੇ ਦੇਗੀ ਮੈਨੂੰ ਉਹ ਪੈਂਟ ਪਾਉਂਦੀ ਆ ਬਾਬਾ ਜੀ ਉਹ ਤਰੱਕੀ ਕਰ ਗਈ ਮੇਰੀਆਂ ਬੱਚੀਆਂ ਨੇ ਨਹੀਂ ਤਰੱਕੀ ਕੀਤੀ ਪੁੱਤਰ ਤੈਨੂੰ 4 ਬੇਵਾ ਦਾ ਕਿਹਾ ਉਹਦੀ ਅੰਮੀ ਬੇਵਾ ਨਹੀਂ ਉਹਦੀ ਅੰਮੀ ਦੇਵਾ ਵਾ अच्छा बाबा जी बता 4 बेवा औरतों दी सलवार कठियां कर लेंगा पुत्र ओए हां जी हां जी बस ठीक है 4 ले लिया जे नहीं 4 दियां हुंदियां एक अधी कट भी हुंदी है ते कोई नहीं तू लिया मैं पानी वद पा लांगा पुत्र असि ते तेरी बच्ची नु सुकून पहुंचाउणा ठीक हो गया बाबा जी लो जी तुहाडे ते किसे ने बहुत सख्त कीता वा क्या किया वा मुझे बताएं मैं तुहानु दस्या आ अपना हाथ सीधा करो ओए कि ना हाथ तुहाडा ठंडा है ना जी बिल्कुल आ मेरा गरम है ना ए बेहजाद दी निशानी हुंदी है बाबा जी आप दम करें आप क्या कर रहे हैं मैं दम ही कर रहा हूँ मैं और क्या कर रहा हूँ और मैं कैसा दम कर दूं मुझे बताओ आपके पापा खड़े हुए मैं कैसा दम कर दूं बाबा जी एक मिनट जरा फोन ना सुनी पुत्र फोन ना सुनी ओए जरूरी है बाबा जी पुत्र मैं मेरी गल सुन अगे मेरे को मरीद होर बहुत होने तू तो मेरे इच कपड़े खराब करते तेरे फोन ना साडा फोन सुकदा वा बाबा जी कुड़ी दा कम खोलना वा कम तुहाडा बाबा कुड़ी दा कम खोलना बोलना पुत्र ओए बाबा इनू आ दम कर दे 4 ਦਿਨ ਲਗਾਤਾਰ ਇਹਦੇ ਉੱਤੇ ਕੰਗਾਲ ਪੇੜ ਕੇ ਤੂੰ ਸਿਰ 'ਚ ਫੇਰਨਾ ਕੁੜੀਏ ਉਹ ਤੇ ਦਮ ਵਾਲਾ ਨਹੀਂ ਇਹ ਤਾਂ ਕੜਾਮ ਵਾਲਾ ਵਾ ਇਹਨੂੰ ਪਰੇ ਰੱਖ ਦੇ ਕਿਤੇ ਪਰੇ ਰੱਖ ਦੇ ਆ ਵੇ ਇਹ ਕੋਰ ਰੱਖਿਆ ਪਿਸ਼ਾਬ ਜਾਂਦਾ ਤੈਨੂੰ ਮੌਤ ਪੈਂਦੀ ਆ ਲੇਕਿਨ ਆਪਕੋ ਉੱਪਰ ਆਪਕੋ ਥੋੜੇ ਦਿਨ ਕੀ ਹੋਇਆ ਕਿ ਮੈਂ ਜਾਂ ਦੇਖੇ ਮੈਨੂੰ ਬਤਾਏ ਮੈਨੂੰ ਕੁਝ ਸਮਝ ਨਹੀਂ ਆ ਦੇਖਣਾ ਬਾਬਾ ਜੀ ਕੋਈ ਚੀਜ਼ ਐਸੀ ਦੱਸੋ ਵੀ ਜਿਹੜੀ ਹੈ ਨਾ ਆ ਵੇਖੋ ਮੈਂ ਕੀ ਦੇਖਾਂ ਪੁੱਤਰ ਮੈਂ ਤਾਂ ਅੱਗੇ ਪਾਗਲ ਹੋਇਆ ਪਿਆ मैं तो हैरान हाँ तेरिया बच्चिया तो तू बच्चिया भी ना दसी जाना मैं हाँ तेन तो सुख का सहायक मिनट भी नहीं आना सारी जिंदगी हाँ पुत्र तेरी तो अद्धी जिंदगी फर्नीचर वाले कोल ही लंघ जानी 9 बच्चिया तेरिया पुत्र बच्ची तो एक अद्धी माण नहीं होंगी नहीं बाबा जड़िया को बच्चिया वा ना वो आप किस्त देंदी है लेकिन गल सुनो जी तुसी इस तरह करो जी, जी, अंदर साडा एक दरबार बनया है अच्छा उथे जाके तुसी हाजरी देनी है तो मुंडिया जेन नूं परे उरे कर दे किते जेन दे कमरे च ना चले जावे खिलारा
अस्सलाम वालेकुम। माशाल्लाह किवें रल के क्या वाह रे आही गल मैं कहंदा ते मैनूं कई जण देख कम कंजर वाले ते सलाम दुआ किवें पाउंदे आ ਆ ਬੱਚੀ ਆ ਬਾਬਾ ਜੀ ਬਾਬਾ ਜੀ ਬਾਬਾ ਜੀ ਲੈ ਵੀ ਗੱਲ ਆ ਕਿ ਬੱਚੀ ਤੇਰੀ ਚੜ੍ਹ ਬਾਬਾ ਜੀ ਬੱਚੀਆਂ ਤੇਰੀਆਂ ਸਾਰੀਆਂ ਚੜ੍ਹ ਤੋਂ ਚੜ੍ਹ ਬਾਬਾ ਜੀ ਬਾਬਾ ਜੀ ਬਾਬਾ ਜੀ ਬਾਬਾ ਉਧਰ ਮੇਰਾ ਪਤਾ ਕਰ ਮੈਂ ਹਜੇ ਵੀ ਬਾਬਾ ਹੀ ਆ ਮੇਰੀ ਕਿਹੜੀ ਸ਼ਾ ਬਾਬਿਆਂ ਦੀ ਰਹਿ ਗਈ ਪੁੱਤਰ ਮੈਨੂੰ ਦੱਸ ਆ ਬੱਚੀ ਆ ਬਾਬਾ ਜੀ ਇਹ ਬੱਚੀ ਨਹੀਂ ਆ ਇਹ ਬੱਚੀ ਨਹੀਂ ਮੈਂ ਤੈਨੂੰ ਦੱਸ ਦਵਾਂ ਮੈਂ ਨਾ ਝੂਠ ਨਾ ਬੋਲੀਏ ਬੱਚੀ ਐ ਬੱਚੀ ਨੂੰ ਪਰੇ ਰੱਖ ਇਸ ਕਪੜਿਆਂ 'ਚ ਬਾਬੇ ਨੇ ਕੱਲ ਵੀ ਦਮ ਕਰਨਾ ਵਾ बाबा जी हाँ जी मैं बड़ी परेशान हां तू हां केड़ी गल्लों तू परेशान होगी तू ता हुंदी नहीं तैनू परेशानी केड़ी गल दी हुई है बाबा जी गल ओ टेंशन दे काम दी नहीं है काम मेरे कोल बहुत है हां कड़म दी है मेरी नाल नु अक्सर शिकायत आंदी है कि मैं ना उत्ते बैठ सही घूमदी नहीं आ ਜਾਨੀ ਕਿ ਜਦੋਂ ਤੁਸੀਂ ਡਾਂਸ ਕਰਦੇ ਹੋ ਤਾਂ ਤੁਸੀਂ ਘੁੰਮਦੇ ਸਹੀ ਨਹੀਂ ਹਾਂ ਅੱਛਾ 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 ਬੱਚਿਆ ਤੇਰੀ ਬੱਚੀ ਦੀ ਨਾ ਵਾਇਰਿੰਗ ਖਰਾਬ ਹੋਏ ਆ ਤੇਰੀ ਬੱਚੀ ਦੀ ਕਿਸੇ ਨੇ ਕਮਾਈ ਬੰਨੀ ਆ ਉਹ ਤੇਰੀ ਜਿਹੜੀ ਬਾਬਾ ਜੀ ਪਟਾ ਦੇ ਕੋ ਤਵੀਤ ਦੇਖੋ ਹੱਥ ਵੇਖੋ ਵੀ ਕੀ ਗੱਲ ਕੀ ਆ ਪਹਿਲੇ ਪੁੱਤ ਅਮਲ ਕਰ ਲਾ ਜੇ ਤਾਂ ਵਾਇਰਿੰਗ ਨਵਾਂ ਪਾ ਲੇਗਾ ਚੰਗਾ ਰਹਿ ਜਾਏਗਾ ਜੇ ਨਹੀਂ ਪਾਉਣਾ ਤਾਂ ਉਹਦੀਆਂ ਗੋਲੀਆਂ ਦੇਖ ਲੈ ਕਿੰਨੀਆਂ ਖਰਾਬ ਆ ਗੋਲੀਆਂ ਬਦਲਾ ਪੁੱਤ ਮਿੱਟੀ ਦੇ ਤੇਜ ਚ ਰੱਖ ਨਾ ਇੱਕ ਵਾਰੀ ਐ ਕਰਕੇ ਵਾਇਰਿੰਗ ਪਵਾ ਲਾ ਹੱਥ ਵੇਖੋ ਬਾਬਾ ਜੀ ਉਹਦਾ ਹੱਥ ਨਹੀਂ ਪੁੱਤ ਆਪਣੀ ਬੱਚੀ ਦੀਆਂ ਲੱਤਾਂ ਦਿਖਾ ਮੈਂ ਤੇਰੀਆਂ ਬੱਚਾ ਹੱਥ ਦੇਖਣ ਵਾਲੀਆਂ ਨਹੀਂ ਓਏ ਹੋਏ ਵਾ ਵਾ ਬਾਬਾ ਜੀ ਲਓ ਜੀ ਸਾਡਾ ਆਸਤਾਨਾ ਸੱਜ ਗਿਆ ਜੀ ਵਾ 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 ਕੋਈ ਨਾ ਤੇ ਰਹਿਣ ਦੇ ਪਿੰਨੀ ਤੋਂ ਉੱਤੇ ਰਹਿਣ ਦੇ ਚੈੱਕ ਕਰੋ ਮੇਰੇ ਗਿੱਟੇ ਮੈਂ ਕੀ ਚੈੱਕ ਕਰਾਂ ਕੁੜੀਏ ਬਾਬੇ ਦੀ ਵਾਕਈ ਭੈਣ ਨਿਕਲੀ ਆ ਬਾਬਾ ਵਾਕਈ ਫੁੜਕਣ ਵਾਲਾ ਹੋਇਆ ਆ ਆਪਣੀ ਬੱਚੀ ਨੂੰ ਸਮਝਾ ਮੜ ਜੀ ਸਿੱਧੇ ਹੋ ਜਿਓ ਮੈਂ ਤਾਂ ਅਗਤ ਵੀਤ ਕਰਦਾ ਕਿ ਕੁੜੀ ਤੇਰੇ ਦਾ ਗਿੱਟਾ ਚੜਾਉਣਾ ਵਾ ਹੈ ਦੱਸੋ ਆ ਹੁਣ ਸਟਾਈਲ ਬਾਬਾ ਜੀ ਇਹ ਵਿਹਲੇ ਰਹਿਣ ਵਾਲਾ ਤਾਂ ਨਹੀਂ ਹੈ ਪੁੱਤ ਮੈਂ ਤਾਂ ਹੈਰਾਨ ਆ ਵੀ ਤੂੰ ਕਿਵੇਂ ਵਿਹਲਾ ਫਰਿਆ ਉਹਦੇ ਬਾਵਜੂਦ ਬੱਚੀ ਤੇ ਕਾਰਾ ਕੀਤਾ ਆ ਹਾਂ ਇਹ ਉੱਤੇ ਬੈ ਕੇ ਵੱਡਾ ਟੂਣਾ ਹੋਇਆ ਉੱਤੇ ਬੈ ਕੇ ਘੁੰਮਿਆ ਨਹੀਂ ਜਾਂਦਾ ਨਹੀਂ ਤੁਸੀਂ ਪਹਿਲੇ ਵੇਖ ਲਿਆ ਕਰੋ ਨਾ ਕਾਬਲੇ ਦਾ ਸਾਇਜ਼ ਕੀ ਆ ਬਾਬਾ ਜੀ ਆ ਬੱਚਾ ਕੰਮ ਨੂੰ ਸਮਝਦਾ ਇਹ ਨਾ ਹੋਵੇ ਕਾਬਲਾ 67 ਦਾ ਹੋਵੇ ਤੇ ਕਮਾਈ ਜਿਹੜਾ ਬੈਰੰਗ ਥੱਲੇ 47 ਦਾ ਹੋਵੇ ਬਾਬਾ ਜੀ ਜਿੱਥੇ ਆਉਣਾ ਸੀ ਆ ਗਏ ਅਸੀਂ ਤੇਰੀ ਕਮਾਈ ਠੀਕ ਕਰ ਦਾਂਗੇ ਇਦਾਂ ਦੀ ਤੇਰੀ ਕਮਾਈ ਕਰ ਦਾਂਗੇ ਤੇਰੀ ਕਮਾਈ 'ਚ ਹਵਾ ਆਏਗੀ ਬਲਕਿ ਅਸੀਂ ਤੇਰੀ ਬੱਚੀ ਨਾਮ ਮਧਾਣੀ ਦਾ ਫੁੱਲ ਲਾ ਦਿਆਂਗੇ ਪੁੱਤਰ ਓਏ ਲੋਕ ਆਪਣਾ ਆਪਣਾ ਦਹੀਂ ਲੈ ਕੇ ਆਉਣਗੇ ਰੇੜਕਦੇ ਬੱਚੀ ਤੇਰੀ ਤਿਣਾ 'ਚ ਸਟਾਰ ਬਣਾ ਦਿਆਂਗੇ ਪੁੱਤਰ ਸਾਰੀ ਦੁਨੀਆ ਤੇ ਨਾ ਹੋਏਗਾ ਤੇਰੀ ਬੱਚੀ ਦਾ ਆ ਗਈ ਬਾਬਿਆਂ ਦੇ ਕੋਲ ਤੇਰੀ ਕਮਾਈ ਠੀਕ ਕਰ ਦੇਣਗੇ ਤੇਰੇ ਅੱਬੇ ਦੀ ਕਮਾਈ ਠੀਕ ਹੋ ਜਾਏਗੀ ਅੱਛਾ ਐਸ ਕਿਸਮ ਦੀ ਓਏ ਹੋਏ ਕਮਾਈ ਦਾ ਕੰਮ ਵੀ ਹੋਣ ਵਾਲਾ ਤੇ ਚੜਾਈ ਦਾ ਕੰਮ ਵੀ ਹੋਣ ਵਾਲਾ ਬਾਬਾ ਜੀ ਐ ਤਾਂ ਰਾਮ ਨੇ ਤਾਂ ਦੱਸਾਂ ਮੇਰੀ ਕਿਹੜੀ ਸਾਈਡ ਨਹੀਂ ਚੱਲਦੀ ਕਿਹੜੀ ਸਾਈਡ ਹੈ ਜਿਹੜੀ ਨਹੀਂ ਚੱਲਦੀ ਐ ਜਿਹੜੀ ਹੈ ਨਾ ਇਹ ਵੇਖੋ ਆਹ ਨਹੀਂ ਚੱਲਦੀ ਇਹ ਘੱਟ ਚੱਲਦੀ ਹੈ ਤੇ ਜਿਹੜੀ ਚੱਲਦੀ ਆ ਉਹਨੂੰ ਵੀ ਤੁਸੀਂ ਕਿਹੜੋ ਸਾਹ ਹੋਣ ਦੇਣ ਦੇ ਇਹ ਜਦੋਂ ਮੇਰਾ ਮਤਲਬ ਆ ਜਦੋਂ ਕੰਮ ਹੋਣਾ ਫਿਰ ਦੋਵੇਂ ਚੜਾਈਆਂ ਦਾ ਹੋਣਾ ਇਹ ਕੱਲੀ ਕੱਲੀ ਲਹਿਦਾ ਲਹਿਦਾ ਨਹੀਂ ਹੋਣਾ ਪੁੱਤਰ ਓਏ ਬਾਬਾ ਜੀ ਕੋਈ ਤਵੀਤ ਧਾਗਾ ਦਿਓ ਵੱਖਰੇ ਸਾਨੂੰ ਕੰਮ ਨਾ ਸਹਾਓ ਸਾਨੂੰ ਆ ਬੜਾ ਆਂਦਾ ਹੈ ਕੰਮ ਜਿੱਦਾਂ ਕੁੜੀ ਚੜਾਈ ਤੇ ਸੰਡਈ ਹੈ ਚੜਾਈ ਦਾ ਕੰਮ ਨਹੀਂ ਪੁੱਤਰ ਤੇਰੀ ਕੁੜੀ ਦੇ ਆਹ ਵਾਹ ਵਾਲਾ ਕਿਸਾ ਤੇਰੀ ਤੇਰੀ ਕਰੋ ਕਿੰਨਾ ਕਿੰਨੇ ਬਾਹਰ ਨੂੰ ਜਾਂਦਾ ਹੈ ਬਾਬਾ ਇਹ ਚੜਾਈ ਦਾ ਕੰਮ ਨਹੀਂ ਇਹ ਤਬਾਈ ਦਾ ਕੰਮ ਹੀ ਇਹ ਆ ਇੰਨਾ ਕਿ ਨਹੀਂ ਹੁੰਦਾ ਇੰਨਾ ਇਹ ਬਾਬਾ ਜੀ ਇਹ ਨਹੀਂ ਹੁੰਦਾ ਹਾਂ ਬਾਬਾ ਬਾਦਸ਼ਾਹ ਬਾਬਾ ਇਹ ਵੈਸੇ ਹੱਥ ਲਾਉਂਦਾ ਬਾਬਾ ਕਿਹੜਾ ਵੀ ਹੁੰਦਾ ਤੇਰੀ ਚੜਾਈ ਨਹੀਂ ਪੁੱਤਰ ਤੇਰੀ ਬੱਚੀ ਦੇ ਪੱਲੇ ਪੈਣ ਵਾਲੇ ਆ ਮੈਨੂੰ ਦੱਸ ਪਤਾ ਨਹੀਂ ਤੂੰ ਕਿਦਾਂ ਵਿਹਲਾ ਫਿਰੀ ਜਾਣ ਡਿਆ ਬੱਚੀ ਤੇਰੀ ਵਿਹਲਿਆਂ ਰਹਿਣ ਵਾਲੀ ਨਹੀਂ ਮੇਰੇ ਪੱਲੇ ਖਰਚੇ ਪਏ ਆ ਉਹ ਬਾਬਾ ਹੁਣੇ ਖੋਲ ਦਿੰਨੇ ਆ ਪੁੱਤਰ ਹੁਣੇ ਖੋਲ ਦਿੰਨੇ ਆ ਬਾਬਾ ਜਿਹੜਾ ਤੂੰ ਐਂਗਾਂ ਚ ਕਰਨ ਡਿਆ ਸੀ ਨਾ ਹਾਂ ਬੈਰੰਗ ਤੇਰਾ ਵੀ ਪੈਣ ਵਾਲਾ ਵਾ ਨਾ ਪੁੱਤਰ ਮੈਂ ਤਾਂ ਹਜੇ ਕੱਲ ਪਵਾਇਆ ਵਾ ਮਾੜਾ ਜਿਹਾ ਕਰੋ ਜੀ ਕਿਦਾਂ ਕਿ ਇਹ ਆ ਸਾਲਾ ਜਿਹੜੀ ਇਹ ਕਿੰਨੀ ਕੁ ਬਾਹਰ ਨੂੰ ਜਾਂਦੀ ਆ ਕਿੰਨੀ ਕੁ ਬਾਹਰ ਬਹੁਤ ਹੋਰ ਬਾਹਰ ਕੱਢੋ ਸਾਰੀ ਬਾਹਰ ਕੱਢ ਲੈ ਸਾਰੀ ਕੱਢ ਲੈ ਸਾਰੀ ਕੱਢ ਲੈ ਸਾਰੀ ਕੀ ਬਾਤ ਆ ਕੀ ਬਾਤ ਆ ਬਾਬਾ ਤੂੰ ਤਾਂ ਬੱਚੀਆਂ ਨਾਲੋਂ ਜ਼ਿਆਦਾ ਦਿਹਾੜੀ ਲਾ ਸਕਦਾ ਆ ਉਹ ਤੇਰੀਆਂ ਜਿੰਨੀਆਂ ਬੱਚੀਆਂ ਜਵਾਨ ਆ ਸਾਲਿਆ ਤੈਨੂੰ ਤਾਂ ਆਪਣੀ ਪਈ ਰਹਿਣੀ ਚਾਹੀਦੀ ਆ ਤੂੰ ਹਜੇ ਵੀ ਜਵਾਨ ਬੜਿਆ ਫਿਰਦਾ ਹਾਂ ਐਸਾ ਤਵੀਰ ਦਵਾ ਕਿ ਮੈਂ ਆਪਣੇ ਉਸਤਾਦ ਜੀ ਨੂੰ ਨਾ ਰਕਸ਼ਾ ਛਡਾ ਕੇ ਨਾ ਗੱਡੀ ਲੈ ਦਵਾਂ ਨਾ ਨਾ ਇਹਨੂੰ ਹੁਣ ਚਲਾ ਕੇ ਰੱਖ ਬੜੇ ਪਹਿਲੇ ਝਟਕੇ ਲੱਗਦੇ ਨੇ ਜਾਂਦੇ ਆ ਤੇ ਤੂੰ ਜ਼ਰੂਰ ਟੁੱਟੀ ਸੜਕ ਵੱਲ ਜਾਣਾ ਹੁੰਦਾ ਆ ਝਟਕੇ ਲਵਾਉਂਦਾ ਜਾਣਾ ਇਹਨੂੰ ਚਲਾ ਲੈਂਦੇ ਰਕਸ਼ਾ
ਇਹਨੂੰ ਕੋਈ ਇਹਤੇ ਨਾ ਕੋਈ ਪਾਣੀ ਦਮ ਕਰਕੇ ਦਿਓ ਪਾਣੀ ਸਿਰਫ ਦੇਣਾ ਪਾਣੀ ਦਮ ਕਰਕੇ ਦੇਣਾ ਜੇ ਅਸੀਂ ਤੇ ਦਮ ਕਰਕੇ ਦੇਣਾ ਨਾ ਹਾਂ ਪਾਣੀ ਨਹੀਂ ਹਾਂ ਉਹ 1800 ਦੀ ਬੋਤਲ ਆਉਂਦੀ ਉਹ ਦਮ ਕਰਕੇ ਦੇਣੀ ਪੈਣੀ ਤੈਨੂੰ ਉਹਦੇ ਫਿਰ ਦੋ ਦੋ ਪੈਗ ਲਾ ਕੇ ਨਾ ਤੂੰ ਹਵਾਵਾਂ ਚ ਉੱਡਣਾ ਵਾ ਬਾਬਾ ਜੀ ਜਦੋਂ ਮੈਂ ਕੋਈ ਦੋ ਪੈਗ ਲਾ ਲੈਣੀ ਆ ਨਾ ਤੇ ਫਿਰ ਮੈਂ ਆਹ ਬੰਦੇ ਲੱਭਦੀ ਫਿਰਨੀ ਆ ਆਹੀ ਤਾਂ ਮੈਂ ਚਾਹੁੰਦਾ ਵਾਂ ਹੈ ਜਦੋਂ ਤੂੰ ਬੰਦਾ ਲੱਭੇ ਤੇ ਮੈਂ ਅੱਗੇ ਖਲੋਤਾ ਵਾਂ ਤੂੰ ਕਵੇਂ ਮੈਨੂੰ ਤੂੰ ਛਾਲ ਮਾਰ ਕੇ ਕਵੇਂ ਲੱਭ ਲਿਆ ਮੇਰਾ ਵਾ ਮੇਰਾ ਵਾ ਹੈ ਅੱਛਾ ਬਾਈ ਆ ਬਾਈ ਆ ਅੱਜ ਦਮ ਕਰਨਾ ਕਿਸ ਤਰ੍ਹਾਂ ਮੈਂ ਕਿੱਦਾਂ ਭਾਵਾਂ ਵਾਂ ਕਿਹੜਾ ਆਸਾਨਾ ਵਾਂ ਬਾਬਾ ਉਹ ਸਿੱਧੀ ਕਰ ਲੈ ਕੁੜੀ ਨੂੰ ਸਾਲਿਆ ਮੈਂ ਬਾਬਾ ਆ ਕੇ ਬਾਬਾ ਸੀਰ ਤੇ ਦਮ ਕਰਦਾ ਵਾਂ ਕੁੜੀਏ ਕੰਮ ਖੋਲਣਾ ਵਾ ਹਾਂ ਬਾਬਾ ਜੀ ਆ ਚਰਾਗਾ ਦਾ ਤੇਲ ਚੱਪੇ ਨੂੰ ਲਾ ਲੈ ਅੱਛਾ ਤੇ ਆਪਣੇ ਅੱਬੇ ਦਾ ਸਿਰ ਚੱਸ ਦੇ ਪੁੱਤ ਚੱਪੇ ਨੂੰ ਲਾਉਣ ਨਾਲ ਕੁਛ ਨਹੀਂ ਬਣਨਾ ਇਹ ਕੁੜੀਆਂ ਨੂੰ ਲਾਉਣ ਵਾਲੀ ਗੱਲ ਆ ਉੱਥੇ ਰੱਖ ਲੇਕਿਨ ਗੱਲ ਇਹ ਹੈ ਕਿ ਤੁਹਾਡੇ ਤੇ ਕਿਸੇ ਨੇ ਬੜਾ ਬੁਰਾ ਕੀਤਾ ਕੁਛ ਨਾ ਕੁਛ ਹੈ ਕੁਝ ਤੇ ਮੇਰਾ ਕਰੋ ਬਾਬਾ ਜੀ ਐਸਾ ਕਰੋ ਕਿ ਮੈਂ ਜਿਹਦੇ ਕੋਲ ਜਾਵਾਂ ਫੜਕ ਕੇ ਮਰ ਜਾਏ ਉਹਦੇ ਵਾਸਤੇ ਤੇਰੇ ਪਿਓ ਨੂੰ ਕਸ਼ਟ ਕੱਟਣਾ ਪੈਣਾ ਮਜ਼ਦੂਰੀ ਕਰਨੀ ਪੈਣੀ ਹੈ ਉਹਨੂੰ ਚਿੰਤਾ ਕਰਨੀ ਪੈਣੀ ਤੇਰੀ ਫੇਰ ਸਹੀ ਹੋਏਗਾ ਅੱਛਾ ਇੱਕ ਕਸ਼ਤੀ ਦੇ ਆ ਪੁੱਤਾ ਕਸ਼ਤੀ ਸਾਰਾ ਕਸ਼ਟ ਮੈਂ ਹੀ ਕੱਟਣਾ ਹੈ ਬਾਬਾ ਬਣਿਆ ਤੂੰ ਤੇ ਕਮਾਈ ਵੀ ਤਾਂ ਖਾਣੀ ਹੈ ਕਮਾਈ ਵੀ ਤਾਂ ਤੂੰ ਹੀ ਸਾਡੀ ਖਾਣਾ ਹੈ ਨਾ ਪੁੱਤਰ ਮੈਨੂੰ ਕਸ਼ਤੀ ਦਾ ਪੁੱਤਰ ਕਹੀ ਜਾਣ ਡਿਆ ਮੈਂ ਤੈਨੂੰ ਸਮਝਾ ਰਿਹਾ ਕਸ਼ਤ ਕੱਟਣੇ ਪੈਣੇ ਨੇ ਕਸ਼ਤ ਆ ਤੂੰ ਗੱਲ ਕਿੱਥੇ ਨੂੰ ਲਈ ਜਾਣਿਆ ਕਸ਼ਟ ਜਿਹੜੇ ਹੁੰਦੇ ਨੇ ਪੁੱਤਰ ਉਹਦੇ ਵਾਸਤੇ ਕਰ ਲੈਂਗਾ ਤੇਰੀ ਬੱਚੀ ਦੀ ਜ਼ਿੰਦਗੀ ਬਣ ਜੂ ਤੇਰੀ ਤਾਂ ਖਰਾਬ ਹੋਈ ਆ ਉਹਦੀ ਤਾਂ ਬਣ ਲੈ ਨਾ ਸੁਣੀ ਪੁੱਤ ਨਾ ਸੁਣੀ ਨਾ ਆਇਆ ਫੋਨ ਬਾਬਾ ਜੀ ਪੁੱਤਰ ਤੇਰੇ ਕੋਲ ਪੈਸਾ ਕੋਈ ਨਹੀਂ ਆਇਆ ਫੋਨ ਨਸੀ ਰੱਖ ਲੈਨੇ ਕਾਫੀ ਆਉਣਗੇ ਸਾਨੂੰ ਪੁੱਤਰ ਉਹਦੇ ਵਾਸਤੇ ਮਿਹਨਤ ਕਰਨੀ ਪੈਣੀ ਸਵੇਰੇ ਕਿੰਨੇ ਵਜੇ ਉੱਠਦਾ 10 ਵਜੇ ਬਾਬਾ ਜੀ ਬਾਬਾ ਜੀ ਹਾਂ ਮੈਂ ਨਹੀਂ ਉੱਠਣਾ ਕੰਮ ਤੂੰ ਕਰ ਦੇ ਤੂੰ ਨਹੀਂ ਉੱਠਣਾ ਉਹਦੇ ਪਾਸਾ ਲੈ ਕੇ ਪਿਆ ਰਹੇਗਾ ਉਹ ਮੈਂ 10 ਵਜੇ ਉੱਠ ਜਾਣਾ ਯਾਰ ਅਸੀਂ 10 ਵਜੇ ਉੱਠ ਜਾਂਦੇ ਆ ਬਹੁਤ ਜ਼ਿਆਦਾ ਅਸੀਂ ਸਿਰਫ 2 ਘੰਟੇ ਸੋਨੇ ਆ ਆਹੀ ਤੁਹਾਡੀ ਬੇਵਕੂਫੀ ਜਿਹੜਾ 10 ਵਜੇ ਉੱਠਦੇ 7 ਵਜੇ ਉੱਠੇ ਮਾਮਾ ਤੈਨੂੰ ਸਵਾਰੀ ਜਾਂਦੇ ਆ ਪੈ ਜਵੇ ਆ 10 ਵਜੇ ਉੱਠਦਾ ਜਦੋਂ ਸਾਰੀ ਦੁਨੀਆ ਕੰਮਾਂ ਤੇ ਚੱਲ ਜਾਂਦੀ ਫੇਰ ਤੂੰ ਰਕਸ਼ਾ ਕੱਢਦਾ ਹੈ ਬੇਵਕੂਫੀ ਤਾਂ ਤੇਰੀ ਪੁੱਤਰ ਬਾਬਾ ਜੀ ਹੱਥ ਵੇਖੋ ਕੁੜੀ ਦਾ ਹੱਥ ਓਏ ਹੋਏ ਹੋਏ ਹੱਥ ਤਾਂ ਇਹਦਾ ਦੇਖਣ ਵਾਲਾ ਹੱਥ ਤੇ ਇਹਨੂੰ ਅੱਗੇ ਬਹੁਤ ਲੋਕਾਂ ਨੇ ਦਿਖਾਇਆ ਮੈਨੂੰ ਲੱਗਦਾ ਸੱਚੀ ਮੁੱਚੀ ਮੇਰੀ ਬਾਬਾ ਜੀ ਆਖਰੀ ਖੁਆਇਸ਼ ਆ ਕੀ ਪੁੱਤਰ ਕੀ ਤੁਹਾਨੂੰ ਉਹ ਜੁੱਤੀ ਫੇਰਾਂ ਮੈਂ ਪੁੱਤਰ ਇਹ ਕਈਆਂ ਦੀ ਖੁਆਇਸ਼ ਸੀ ਪੂਰੀ ਨਹੀਂ ਹੋਈ ਇਹ ਅਭੀ ਦਿਲ ਦੀ ਰਹਿ ਜਾਂਦੀ ਹੈ ਜਿਹੜੀ ਗੱਲ ਮੇਨ ਆ ਉਹ ਸੱਸ ਪੁੱਤਰ ਮੈਂ ਉਧਰ ਨੂੰ ਲੈ ਕੇ ਆਉਂਦਿਆਂ ਉਧਰ ਹੀ ਲੈ ਕੇ ਆਉਂਦਿਆਂ ਲਓ ਜੀ ਗੱਲ ਇਹ ਆ ਕਿ ਤੇਰੇ ਤੇ ਬੜਾ ਕਿਸੇ ਨੇ ਕਾਰਾ ਕੀਤਾ ਪੁੱਤ ਉਹਦੇ ਅੰਦਰ ਚੱਲ ਮੇਰੇ ਨਾਲ ਉਹ ਮੇਰੇ ਕਮਰੇ ਦੇ ਵਿੱਚ ਮੇਰੀ ਚਾਦਰ ਪਈ ਆ ਉਹ ਚਾਦਰ ਬੜੀ ਸੋਹਣੀ ਮਸ਼ੀਨ 'ਚ 2 ਗੇੜੇ ਕੱਢ ਕੇ ਨਾ ਉਹਨੂੰ ਸਾਫ਼ ਸੁਥਰੀ ਕਰਕੇ ਵਿਛਾ ਫੇਰ ਆਣ ਕੇ ਤੈਨੂੰ ਦਮ ਕਰਦੇ ਬੱਲੇ ਬੱਲੇ ਅੱਛਾ ਹਾਂਜੀ ਆ ਜਾ ਮੇਰੇ ਨਾਲ ਚਲ ਆ ਫਿਰ ਆਓ ਮੇਰੇ ਨਾਲ ਆ ਫਿਰ ਓਏ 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 ਮੈਂ ਤੇਰੀ ਬੱਚੀ ਨੂੰ ਸਮਝਾ ਕੇ ਆਇਆ ਓਏ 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 ਤੂੰ ਤਾਂ ਬੇਵਕੂਫਾ ਕਿਉਂ ਵੇਲਾ ਫੇਰੀ ਜਾਣ ਡਿਆ ਮੈਨੂੰ ਨਹੀਂ ਸਮਝ ਉਹ ਕਿਹੜੀ ਸ਼ਾ ਵੇਲੇ ਆ ਰਹਿਣ ਵਾਲੀ ਆ ਤੇਰੀ ਬੱਚੀ ਦਵਾਈਆਂ ਲਾਉਣ ਡਈ ਆ ਉਹ ਮੇਰਾ ਆਸਤਾਨਾ ਚੱਚ ਗਿਆ ਓਏ ਇਹ ਓਏ ਬੜਾ ਫੱਟਾ ਆਈ ਤੋਂ ਫੱਟਾ ਚਕਾ ਦੇ ਅਤੇ ਇੱਕ ਸਟੀਲ ਦਾ ਡੰਡਾ ਲਵਾ ਦੇ